ਮੇਰੇ ਫਾਦਰ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿੱਦਾਂ ਤੁਹਾਨੂੰ ਦੁਨੀਆ ਦੇ ਨਾਲ ਤੁਰਨਾ ਪੈਂਦਾ, ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਸੀ, ਜੇ ਤੁਸੀਂ ਨਹੀਂ ਤੁਰਦੇ ਤਾਂ ਤੁਸੀਂ ਪਿੱਛੇ ਰਹਿ ਜਾਂਦੇ ਹੋ। ਸੋ ਦੁਨੀਆ ਉਹ ਨਹੀਂ ਰਹੀ ਪਹਿਲਾਂ ਵਾਲੀ, ਨਾ ਸਿਨੇਮਾ ਪਹਿਲਾਂ ਵਾਲਾ। ਸੋ ਆਪਾਂ ਨੂੰ ਬਦਲਣ ਦੀ ਲੋੜ ਹੈਗੀ ਆ, ਆਪਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈਗੀ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਵਾਰਿਸ ਗੋਸਿਪਨ ਰੋਡਸ, ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਸਵਾਗਤ ਆ। ਸੋ ਅੱਜ ਮੇਰੇ ਨਾਲ ਨੇ ਮੈਮ ਗੁਗਨੀ ਗਿੱਲ ਪਨਾਂਚ। ਸੋ ਮੈਮ ਕੀ ਹਾਲ ਨੇ ਤੁਹਾਡੇ? ਥੈਂਕ ਯੂ ਵਾਰਿਸ, ਥੈਂਕ ਯੂ ਫॉर द ਗ੍ਰੇਟ ਇੰਟਰੋਡਕਸ਼ਨ। ਬਹੁਤ ਵਧੀਆ, ਤੁਸੀਂ ਕਿਵੇਂ ਹੋ? ਮੈਂ ਵਧੀਆ, ਬਿਲਕੁਲ ਠੀਕ ਹੈ ਜੀ। ਸੋ ਮੈਂ ਨਿੱਕਾ ਜਿਹਾ ਇੰਟਰੋਡਿਊਸ ਕਰਦਾ ਕਿ ਮੈਮ ਪੰਜਾਬੀ ਫਿਲਮ ਇੰਡਸਟਰੀ 'ਚ ਐਜ਼ ਐਨ ਐਕਟਰਸ ਤੇ ਐਜ਼ ਐਨ ਪ੍ਰੋਡਿਊਸਰ ਨੇ। ਸੋ ਮੈਮ ਦਾ ਪਨਾਂਚ ਪ੍ਰੋਡਕਸ਼ਨ ਹਾਊਸ ਨੇ। ਸੋ ਅੱਜ ਦਾ ਦਿਨ ਮੈਮ ਤੁਹਾਡੇ ਨਾਲ ਸਪੈਂਡ ਕਰਦੇ ਆ, ਨਾਲੇ ਦੇਖਦੇ ਆ ਕਿ ਫਿਲਮ ਬਣਦੀ ਕਿਵੇਂ ਆ। ਠੀਕ ਹੈ ਜੀ, ਠੀਕ ਹੈ ਜੀ। ਸੋ ਨਿੱਕਾ ਜਿਹਾ ਤੁਹਾਨੂੰ ਟੂਰ ਵੀ ਦੇਣਾ ਮੈਂ ਬਰੈਂਪਟਨ। ਹਾਂਜੀ ਚਲਿਏ, ਫॉर श्योर ਸ਼ੁਰੂ ਕਰਦੇ ਆ। ਬਹੁਤ ਸਹੀ ਆ। ਸੋ ਮੈਮ ਆਪਾਂ ਇੱਥੇ ਤੋਂ ਹੀ ਸਟਾਰਟ ਕਰਦੇ ਹਾਂ। ਕਹਿੰਦੇ ਵੀ ਹਰ ਇੱਕ ਬੰਦੇ ਦੀ ਜਿਹੜੀ ਬਿਗਨਿੰਗ ਹੁੰਦੀ ਆ ਉਹ ਇੰਟਰਸਟਿੰਗ ਹੁੰਦੀ ਆ ਜੀ, ਰਾਈਟ? ਸੋ ਤੁਸੀਂ ਜਦੋਂ ਫਿਲਮ ਇੰਡਸਟਰੀ 'ਚ ਆਏ, ਤੁਸੀਂ ਕਦੋਂ ਤੋਂ ਸਟਾਰਟ ਕੀਤਾ? ਓਨੈਸਟਲੀ ਵਾਰਿਸ, ਮੈਂ ਫਿਲਮ ਇੰਡਸਟਰੀ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ, ਬਟ ਸਬਬ ਬਣ ਗਿਆ ਫਿਲਮ ਇੰਡਸਟਰੀ ਜਾਣ ਦਾ। ਐਂਡ ਉਹ ਵੀ ਕਾਫੀ ਛੋਟੀ ਉਮਰ 'ਚ, ਬਹੁਤ ਸਾਲ ਪਹਿਲਾਂ। ਸੋ ਮੈਂ 15 ਸਾਲ ਦੀ ਸੀ ਜਦੋਂ ਪਹਿਲੀ ਵਾਰ ਫਿਲਮ ਔਰ ਕੈਮਰਾ ਫੇਸ ਕੀਤਾ। ਬਟ ਉਦੋਂ ਪੰਜਾਬੀ ਇੰਡਸਟਰੀ, ਜਾਂ ਕਹਿ ਲਓ ਵੀ ਆਪਾਂ ਕਹਿੰਦੇ ਹਾਂ ਕਿ ਬੁਨਿਆਦ ਐਡੀ ਵੱਡੀ ਨਹੀਂ ਸੀ, ਲਾਈਕ ਐਡੇ ਵੱਡੇ ਪੱਧਰ 'ਤੇ ਨਹੀਂ ਸੀ ਪੰਜਾਬੀ ਇੰਡਸਟਰੀ। ਐਂਡ ਉਦੋਂ ਮੈਨੂੰ ਪਰ ਮੂਵੀਜ਼, ਮੈਂ 4 ਮੂਵੀਜ਼ ਕੀਤੀਆਂ, ਮੇਨ ਲੀਡ ਕੀਤੀਆਂ, ਚੰਗੇ ਐਕਟਰਸ ਨਾਲ, ਉਸ ਟਾਈਮ 'ਚ ਨਾਮੀ ਐਕਟਰਸ ਨਾਲ ਕੀਤੀਆਂ। ਐਂਡ ਦੈਨ ਆਈ ਕਾਲਡ ਇਟ ਕੁਇਟਸ। ਮੈਂ ਇੰਡਸਟਰੀ ਛੱਡਤੀ ਸੀ। ਐਂਡ ਦੈਨ ਹੁਣ ਮੈਂ 2 ਸਾਲ ਪਹਿਲਾਂ, 3 ਸਾਲ ਪਹਿਲਾਂ ਮੈਂ ਵਾਪਸ ਇੰਡਸਟਰੀ 'ਚ ਗਈ। ਮੈਂ ਮੂਵੀ ਕੀਤੀ ਗੁੱਗੂ ਜੀ ਦੇ ਨਾਲ, ਦੁੱਲਾ ਵੈਲੀ। ਸੋ ਉਸ ਤੋਂ ਬਾਅਦ ਸ਼ੌਂਕ ਤਾਂ ਹੈ ਹੀ, ਮੈਂ ਆਰਟਿਸਟਿਕ ਪਰਸਨ, ਮੈਨੂੰ ਸ਼ੌਂਕ ਹੈ, ਰਾਈਟ? ਸੋ ਐਂਡ ਮੈਂ ਸੋਚਿਆ ਕਿ ਹੁਣ ਜੇ ਮੈਂ ਇੰਡਸਟਰੀ 'ਚ ਵਾਪਸ ਆਈ ਐਂਡ ਆਈ ਵਾਂਟ ਟੂ ਕਮ ਬੈਕ ਐਸ ਅ ਪ੍ਰੋਡਿਊਸਰ। ਸੋ ਮੈਂ ਆਪਣੇ ਹਸਬੈਂਡ ਨਾਲ ਸ਼ੇਅਰ ਕੀਤਾ ਕਿ ਮੈਂ ਆਪਣਾ ਇੱਕ ਪ੍ਰੋਡਕਸ਼ਨ ਹਾਊਸ ਚਾਹੁੰਦੀ ਹਾਂ, ਤੇ ਮੇਰੇ ਹਸਬੈਂਡ ਨੇ ਸਪੋਰਟ ਕੀਤਾ। ਸੋ ਅਸੀਂ ਫਿਰ ਪਨਾਂਚ ਪ੍ਰੋਡਕਸ਼ਨਸ ਹਾਊਸ ਕ੍ਰੀਏਟ ਕੀਤਾ ਜੀ। ਸੋ ਪਨਾਂਚ ਪ੍ਰੋਡਕਸ਼ਨਸ ਦੇ ਬੈਨਰ ਹੇਠ ਹੁਣ ਸਭ ਨਾਲੋਂ ਪਹਿਲੀ ਫਿਲਮ ਆ ਰਹੀ ਹੈਗੀ ਆ, ਜੱਟੀ 15 ਮੁਰੱਬਿਆਂ ਵਾਲੀ। ਸੋ ਮੈਮ ਆਪਾਂ ਪਹਿਲਾਂ ਜੇ ਐਜ਼ ਅ ਪ੍ਰੋਡਿਊਸਰ ਤੇ ਪ੍ਰੋਡਕਸ਼ਨ ਹਾਊਸ ਦੀ ਹੀ ਗੱਲ ਕਰ ਲੈਂਦੇ ਆ। ਸੋ ਬਾਅਦ ਚੋਂ ਮੈਂ ਆਉਂਗਾ ਕਿ ਤੁਹਾਡਾ ਐਕਟਰਸ ਦਾ ਕਿ ਜਿਹੜਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਜੀ। ਸੋ ਜਿਹੜਾ ਤੁਸੀਂ ਕਹਿ ਲਓ ਕਿ ਹੁਣ ਨਵਾਂ ਪ੍ਰੋਡਕਸ਼ਨ ਹਾਊਸ ਆ, ਬਿਲਕੁਲ। ਸੋ ਮੈਮ ਨਵੇਂ ਪ੍ਰੋਡਕਸ਼ਨ ਹਾਊਸ ਨੂੰ ਜਦੋਂ ਬਿਲਕੁਲ ਆਪਾਂ ਪਹਿਲੀ ਹੀ ਫਿਲਮ ਕਰਦੇ ਆ, ਉਦੋਂ ਕਿਹੜੀਆਂ ਗੱਲਾਂ ਦੀ ਪ੍ਰੋਬਲਮਸ ਆਉਂਦੀਆਂ? ਲਾਈਕ ਸਮ ਟਾਈਮ ਲੋਕ ਕਹਿ ਦਿੰਦੇ ਆ ਕਿ ਜਿਵੇਂ ਹੁਣ ਮੈਂ ਖੁਦ ਹੈ ਨਾ, ਆਪਾਂ ਇੰਡੀਆ ਰਹੇ, ਮੈਂ ਉੱਥੇ ਇੰਨੇ ਸਾਲ ਤੋਂ ਇੰਡਸਟਰੀ ਦੇ ਵਿੱਚ ਦੇਖਿਆ ਸਾਰਾ ਕੁਛ ਹੈ ਨਾ, ਕਿ ਸੈਂਸਰ ਬੋਰਡ ਵੱਲੋਂ ਕੁਝ ਪਾਸ ਕਰਾਉਣ ਵੇਲੇ, ਜਾਂ ਜੇ ਪਾਸ ਹੋ ਜਾਂਦੀ ਹੈ ਤਾਂ ਕੁਝ ਕੱਟ ਹੋ ਜਾਂਦੇ ਨੇ ਵਿੱਚ ਬਹੁਤ ਜ਼ਿਆਦਾ, ਜਾਂ ਫਿਰ ਰਿਲੀਜ਼ਿੰਗ ਵੇਲੇ ਕੁਝ ਇਦਾਂ ਦੀ ਕੋਈ ਪ੍ਰੋਬਲਮਸ ਆਉਂਦੀਆਂ ਨੇ ਜਦੋਂ ਬਿਲਕੁਲ ਬੰਦਾ ਨਵਾਂ ਹੁੰਦਾ? ਦੇਖੋ, ਪ੍ਰੋਬਲਮਸ ਤਾਂ ਓਬਵੀਅਸਲੀ ਇਟਸ ਅ ਵੈਰੀ ਕੰਪੈਟੀਟਿਵ ਕਟ ਥਰੋਟ ਇੰਡਸਟਰੀ, ਰਾਈਟ? ਇੰਡਸਟਰੀ 'ਚ ਆਪਣੀ ਇੱਕ ਜਗ੍ਹਾ ਬਣਾਉਣੀ ਇਜ਼ ਨਾਟ ਈਜ਼ੀ, ਹੈ ਨਾ? ਬਿਕਾਜ਼ there are established names, but then if you look at it as a business perspective view and work perspective and ਸ਼ੌਂਕ ਦੇ perspective ਨਾਲ ਤੁਸੀਂ ਦੇਖੋ ਤਾਂ ਜੇ ਤੁਹਾਨੂੰ ਪੈਸ਼ਨ ਹੈਗਾ ਕਿਸੇ ਚੀਜ਼ ਦਾ, ਤਾਂ ਤੁਸੀਂ ਸਾਰਾ ਕੁਝ ਇਗਨੋਰ ਕਰਕੇ, ਜਾਂ ਜਿਹੜੀਆਂ ਪ੍ਰੋਬਲਮਸ ਨੇ ਉਹ ਇਗਨੋਰ ਵੀ ਨਹੀਂ ਕਹਿ ਸਕਦੇ, ਫੇਸ ਕਰਕੇ ਤੁਸੀਂ ਉਹਨਾਂ ਪ੍ਰੋਬਲਮਸ ਨੂੰ ਓਵਰਕਮ ਕਰਦੇ ਹੋ, ਰਾਈਟ? ਸੋ ਐਸ ਅ ਨਿਊ ਪ੍ਰੋਡਿਊਸਰ, ਜੇ ਆਪਾਂ ਅਸੀਂ ਪ੍ਰੋਡਕਸ਼ਨ ਹੀ ਗੱਲ ਕਰੀਏ, ਇਟਸ ਨਾਟ ਈਜ਼ੀ, ਬਿਕਾਜ਼ ਜਦੋਂ ਆਪਾਂ ਮੂਵੀ ਬਣਾਉਣ ਦੀ ਗੱਲ ਕਰਦੇ ਹਾਂ, ਵੀ ਆਰ ਲੁਕਿੰਗ ਐਟ ਲੋਟ ਆਫ ਮਨੀ, ਰਾਈਟ? ਸੋ ਇੱਕ ਕਾਫੀ ਮਨੀ ਇਨਵੋਲਵਡ ਹੁੰਦੀ ਆ, ਲੋਟ ਆਫ ਕ੍ਰੀਏਟੀਵਿਟੀ ਇਨਵੋਲਵਡ ਹੁੰਦੀ ਆ। ਸੋ ਮੈਂ ਤਾਂ ਇਹ ਕਹੂੰਗੀ ਕਿ ਐਸ ਅ ਨਿਊ ਪ੍ਰੋਡਿਊਸਰ ਤੁਸੀਂ ਇੱਕ ਤਰ੍ਹਾਂ ਦਾ, ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਨਵੇਂ ਬਿਜ਼ਨਸ ਤੇ ਵੈਂਚਰ ਕਰਨਾ, ਗੈਂਬਲ ਕਰਨਾ, ਉਹ ਚੀਜ਼ ਹੋ ਜਾਂਦੀ ਹੈ, ਰਾਈਟ? ਐਂਡ ਜਿਹੜੀ ਔਡਸ ਤੁਸੀਂ ਫੇਸ ਕਰਨੇ ਆ, ਜਿਹੜੀਆਂ ਦਿੱਕਤਾਂ ਤੁਸੀਂ ਫੇਸ ਕਰਨੀਆਂ, ਉਹਨਾਂ ਲਈ ਤੁਹਾਨੂੰ ਇੱਕ ਮਾਈਂਡਸੈਟ ਬਣਾਉਣਾ ਪੈਂਦਾ, ਪ੍ਰੀਪੇਅਰ ਹੋਣਾ ਪੈਂਦਾ ਕਿ ਹਾਂ, ਇਹ ਸਾਡਾ ਲਰਨਿੰਗ ਫੇਜ਼ ਆ, ਇੱਕ ਨਿਊ ਬਿਜ਼ਨਸ ਹੈ। ਐਂਡ ਨਾਲੇ ਕਹਿੰਦੇ ਆ ਨਾ ਆਪਾਂ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਰਾਈਟ? ਸੋ ਐਸ ਆਈ ਸੈਡ ਕਿ ਸਭ ਨਾਲੋਂ ਵੱਡੀ ਗੱਲ ਹੈ ਕਿ ਮੈਨੂੰ ਪੈਸ਼ਨ ਹੈ ਇਸ ਕੰਮ ਦਾ ਬਹੁਤ ਜ਼ਿਆਦਾ, ਆਈ ਐਮ ਵੈਰੀ ਆਰਟਿਸਟਿਕ। ਸੋ ਯੂ ਵਰਕ ਅਲੋਂਗ, ਤੁਸੀਂ ਜਿੱਦਾਂ ਤੁਹਾਡਾ ਤੁਸੀਂ ਸਟੈਪ ਜਦੋਂ ਕਹਿੰਦੇ ਆ, there's a saying by Rumi, they says,
when you take the step the path appears. So ਜਿੱਦਾਂ ਤੁਸੀਂ ਆਪਣਾ ਪਹਿਲਾ ਕਦਮ ਚੁੱਕਦੇ ਹੋ ਤੁਹਾਨੂੰ ਗਾਹਾਂ ਵਾਲਾ ਕਦਮ ਕਿੱਦਾਂ ਚੁੱਕਣਾ ਤੁਸੀਂ ਉਹ ਬੰਦਾ ਸਿੱਖਦਾ ਹੈ ਰਾਈਟ ਯੂ ਐਂਡ ਡਸਨਟ ਮੈਟਰ ਤੁਸੀਂ ਲਾਈਫ ਦੇ ਕਿਸ ਪੜਾਅ ਤੇ ਹੋ ਕਿਸ ਏਜ ਚੋਂ ਕਿਸ ਉਮਰ ਚੋਂ ਇਨਸਾਨ ਜਿੰਨੀ ਦੇਰ ਜਿਉਂਦਾ ਹੈ ਆਈ ਬਿਲੀਵ ਉਨੀ ਦੇਰ ਇਨਸਾਨ ਸਿੱਖਦਾ ਹੈ ਫਰੋਮ ਐਵਰੀ ਸਟੈਪ ਆਫ ਯੋਰ ਲਾਈਫ ਯੂ ਨੋ ਸੋ ਮੈਂ ਇਸ ਵੈਂਚਰ ਨੂੰ ਆਪਣੇ ਪਹਿਲੇ ਵੈਂਚਰ ਨੂੰ ਇੱਕ ਲਰਨਿੰਗ ਫੇਸ ਮੰਨ ਕੇ ਚੱਲੀ ਹਾਂ ਐਂਡ ਜਿੱਦਾਂ ਮੈਂ ਮੈਂਸ਼ਨ ਕੀਤਾ ਹੈ ਕਿ ਮੇਰੇ ਹਸਬੈਂਡ ਗੁਰਦੀਪ ਉਹ ਐਕਚੁਅਲੀ ਅਸੀਂ ਪ੍ਰੋਡਿਊਸਰ ਆਏ ਨੇ ਇਸ ਮੂਵੀ ਦੇ ਐਂਡ ਕਿਉਂਕਿ ਪਹਿਲਾ ਵੈਂਚਰ ਸੀ ਸੋ ਉਹਨਾਂ ਦੀ ਕਾਫੀ ਸਪੋਰਟ ਹੈਗੀ ਆ ਯੂ ਨੋ ਲਾਈਕ ਸੋ ਦੈਟਸ ਵੈਰੀ ਹੈਲਪਫੁਲ ਜਦੋਂ ਬੰਦੇ ਦੀ ਫੈਮਿਲੀ ਸਪੋਰਟ ਹੁੰਦੀ ਹੈ ਤਾਂ ਫਿਰ ਆਬਵੀਅਸਲੀ ਹੈ ਨਾ ਕਿ ਜੇ ਕੋਈ ਪ੍ਰੋਬਲਮਸ ਆਉਂਦੀ ਹੈ ਵੀ ਤਾਂ ਉਹ ਫਿਰ ਰਲ ਮਿਲ ਕੇ ਸੋਲਵ ਲਾਈਕ ਤੁਹਾਨੂੰ ਇੱਕ ਹੌਸਲਾ ਜਿਹਨੂੰ ਆਪਾਂ ਕਹਿੰਦੇ ਹਾਂ ਹੌਸਲਾ ਹੋ ਜਾਂਦਾ ਹੈ ਕਿ ਨਹੀਂ ਯੂ ਨੋ ਤੁਹਾਡਾ ਲਾਈਫ ਪਾਰਟਨਰ ਤੁਹਾਡੇ ਨਾਲ ਆ ਸੋ ਤੁਹਾਨੂੰ ਇੱਕ ਹੌਸਲਾ ਹੋ ਜਾਂਦਾ ਕਿ ਓਕੇ ਨਹੀਂ ਕੋਈ ਪ੍ਰੋਬਲਮ ਹੈਗੀ ਆ ਓਕੇ ਇਟ ਵਿਲ ਗੈਟ ਸੌਰਟਡ ਕੋਈ ਗੱਲ ਨਹੀਂ ਯੂ ਨੋ ਸੋ ਉਹ ਚੀਜ਼ ਬਟ ਯੈਸ ਬੈਕ ਟੂ ਯੂਰ ਗੋਲ ਕਿ ਪ੍ਰੋਬਲਮਸ ਆਉਂਦੀਆਂ ਨੇ ਹਰ ਚੀਜ਼ 'ਚ ਹੀ ਆਉਂਦੀਆਂ ਨੇ ਰਾਈਟ ਆਪਾਂ ਕੁਛ ਵੀ ਕਰਦੇ ਹਾਂ ਜ਼ਿੰਦਗੀ 'ਚ ਆਉਂਦੀਆਂ ਹੀ ਆਉਂਦੀਆਂ ਨਥਿੰਗ ਇਜ਼ ਈਜ਼ੀ ਐਂਡ ਇਨ ਲਾਈਫ ਨਥਿੰਗ ਕਮਸ ਈਜ਼ੀ ਸਪੈਸ਼ਲੀ ਸਕਸੈਸ you know ਤੁਹਾਨੂੰ you have to go out of your comfort zone ਤੁਹਾਨੂੰ ਆਪਣੇ comfort zone ਤੋਂ ਬਾਹਰ ਜਾ ਕੇ ਆਪਣੇ ਆਪ ਨੂੰ ਟੈਸਟ ਕਰਨਾ ਪੈਂਦਾ ਹੈ ਹਾਂਜੀ ਫੇਰ ਹੀ ਆ ਤਾਂ ਮੈਮ ਜਿੱਦਾਂ ਹੁਣ ਤੁਸੀਂ ਦੱਸਿਆ ਕਿ ਤੁਸੀਂ ਐਜ਼ ਐਨ ਐਕਟਰੈਸ ਤਾਂ ਪਹਿਲਾਂ ਵੀ ਕੰਮ ਕੀਤਾ ਤੇ ਹੁਣ ਵੀ ਤੁਸੀਂ ਆਪਦੀਆਂ 2 ਫਿਲਮਾਂ 'ਚ ਕੰਮ ਕਰ ਲਿਆ ਜੀ ਪਰ ਐਜ਼ ਐਨ ਪ੍ਰੋਡਿਊਸਰ ਹੋਣਾ ਇੰਡਸਟਰੀ ਦੇ ਵਿੱਚ ਲਿੰਕ ਹੋਣੇ ਕਿੰਨੇ ਕੁ ਮੈਟਰ ਕਰਦੇ ਨੇ I think of course it does matter link hone matter ਕਰਦੇ ਨੇ because as I said ਕਿ things easier ਹੋ ਜਾਂਦੀਆਂ ਜੇ ਤੁਹਾਨੂੰ ਪਤਾ ਹੋ right people right person ਕਿਹਦੇ ਨਾਲ connection ਕਿਹਦੇ ਨਾਲ connect ਕਰਨਾ ਉਹ matter ਕਰਦਾ but then does that stop you from being a producer ਜੇ ਤੁਸੀਂ ਵਾਕਈ ਕਰਨਾ ਚਾਹੁੰਦੇ ਹੋ no because you know you learn as you go you make connections as you go so ਹਾਂ ਪਰ ਇਹ ਹੈਗਾ ਕਿ ਹੁਣ ਜਿੱਦਾਂ ਆਪਾਂ ਠੀਕ ਹੈ ਪ੍ਰੋਡਕਸ਼ਨ ਹਾਊਸ ਇੰਡੀਆ 'ਚ ਹੈ ਪੰਜਾਬ 'ਚ ਕੰਮ ਕੀਤਾ ਹੈ ਪੰਜਾਬ 'ਚ ਸ਼ੁਰੂ ਕੀਤਾ ਆਪਾਂ ਰਹਿੰਦੇ ਇੱਥੇ ਹੈ ਕੈਨੇਡਾ 'ਚ ਰਾਈਟ ਸੋ ਉਹ ਥੋੜ੍ਹੀ ਜਿਹੀ ਓਬਵੀਅਸਲੀ ਡਿਸਟੈਂਸ ਦਾ ਵੀ ਹੈਗਾ ਹੈ ਕਿ ਆਉਣਾ ਜਾਣਾ ਕਰਨਾ ਸੋ ਵਿਦ ਦਿਸ ਫਰਸਟ ਪ੍ਰੋਡਕਸ਼ਨ ਇਟਸ ਬੀਨ ਵੈਰੀ ਚੈਲੰਜਿੰਗ ਬਟ we have overcome every challenge step by step you know so connections matter ਕਰਦੇ ਨੇ ਉਹ ਇਦਾਂ ਮੈਟਰ ਕਰਦੇ ਨੇ ਕਿ ਤੁਹਾਡੇ ਲਈ ਚੀਜ਼ਾਂ ਈਜ਼ੀਅਰ ਹੋ ਜਾਂਦੀਆਂ ਨੇ ਰਾਈਟ ਸੋ ਜਿੱਥੇ ਤੁਹਾਨੂੰ ਕਿਸੇ ਚੀਜ਼ ਲਈ ਯੂ نو ਹਫਤਾ ਲੱਗਣਾ ਉੱਥੇ ਤੁਹਾਨੂੰ ਜੇ ਕਨੈਕਸ਼ਨ ਨਹੀਂ ਹੈਗਾ ਮਹੀਨਾ ਲੱਗ ਜਾਂਦਾ ਹੈ ਨਾ ਬਿਕਾਜ਼ ਯੂ ਆਰ ਟਰਾਈਂਗ ਟੂ ਫਾਈਂਡ ਦ ਰਾਈਟ ਕਨੈਕਸ਼ਨਸ ਸੋ ਉਹ ਚੀਜ਼ ਹੈ ਬਟ ਆਈ ਥਿੰਕ ਤੁਹਾਨੂੰ ਆਪਣੀ ਵਿਲ ਪਾਵਰ ਔਰ ਆਪਣੀ as I said earlier ਕਿ ਜੇ ਤੁਹਾਨੂੰ ਕਿਸੇ ਚੀਜ਼ ਦਾ ਪੈਸ਼ਨ ਹੈਗਾ ਤਾਂ ਤੁਸੀਂ ਵੇ ਲੱਭਦੇ ਹੋ ਰਾਈਟ ਅਦਰਵਾਈਜ਼ ਬਿਕਾਜ਼ ਪਲੇਟ 'ਚ ਪਰੋਸ ਕੇ ਤਾਂ ਕੋਈ ਵੀ ਤੁਹਾਨੂੰ ਕੁਛ ਨਹੀਂ ਦਊਗਾ ਕਦੇ ਵੀ ਰਾਈਟ ਯੂ ਹੈਵ ਟੂ ਅਰਨ ਇਟ ਬਿਲਕੁਲ ਕਰਨਾ ਪੈਂਦਾ ਸੋ ਮੈਮ ਸੇਮ ਥਿੰਗ ਇੱਕ ਨਾਲ ਆ ਕਿ ਜਦੋਂ ਮੰਨ ਲਓ ਹੁਣ ਸਪੋਜ਼ ਕਰੋ ਜਿੱਦਾਂ ਤੁਸੀਂ ਐਜ਼ ਐਨ ਐਕਟਰੈਸ ਪਹਿਲਾਂ ਕੰਮ ਕੀਤਾ ਆ ਕਿ ਉਹ ਤਾਂ ਇੱਕ ਚਲੋ ਪਹਿਲਾਂ ਇੱਕ ਸਕ੍ਰਿਪਟ ਪਹਿਲਾਂ ਹੀ ਹੁੰਦੀ ਆ ਹਨਾ ਕਿ ਆਲਰੇਡੀ ਫਿਲਮ ਡਨ ਹੁੰਦੀ ਆ ਵੀ ਹਨਾ ਵੀ ਉਹਦੇ ਵਿੱਚ ਤਾਂ ਮੰਨ ਲਓ ਕਿ ਇੱਕ ਕਾਸਟ ਸਿਲੈਕਟ ਕਰਨੀ ਹੁੰਦੀ ਆ ਉਹ ਤਾਂ ਇੱਕ ਡਿਫਰੈਂਟ ਮੈਟਰ ਹੋ ਗਿਆ ਪਰ ਜਦੋਂ ਹੁਣ ਫਿਲਮ ਪ੍ਰੋਡਿਊਸ ਕਰਨੀ ਹੁੰਦੀ ਆ ਉਦੋਂ ਫਿਰ ਜਿਹੜੀ ਤੁਸੀਂ ਸਕ੍ਰਿਪਟ ਆ ਉਹ ਚੂਜ਼ ਕਿੱਦਾਂ ਕਰਦੇ ਹੋ ਲਾਈਕ ਵੀ ਕਿਉਂਕਿ ਮੈਂ ਥੋੜਾ ਜਿਹਾ ਕੁਐਸਚਨ ਤੁਹਾਨੂੰ ਲੰਬਾ ਕਰ ਦਿੰਦਾ ਆ ਕਿਉਂਕਿ ਇਹ ਨਾ ਬੜਾ ਇੱਕ ਆਪਣੇ ਲੋਕਾਂ ਦੇ ਮਾਈਂਡ 'ਚ ਵੀ ਆ ਜਾਂ ਹੁਣ ਆਲਰੇਡੀ ਚੱਲ ਵੀ ਬਹੁਤ ਰਿਹਾ ਕਿ ਪ੍ਰੋਡਿਊਸਰ ਦੀ ਇੱਕ ਬਿਲਕੁਲ ਸਾਫ਼ ਜਿਹੀ ਥਿਊਰੀ ਆ ਕਿ ਜੇ ਸਾਡੇ ਨਾਲ ਅਸੀਂ ਫਿਲਮ ਪ੍ਰੋਡਿਊਸ ਕਰਨੀ ਆ ਤਾਂ ਜਿਹੜੀ ਸਕ੍ਰਿਪਟ ਆ ਉਹ ਕਮੇਡੀ ਫਿਲਮ ਜ਼ਿਆਦਾਤਰ ਲੈ ਆਓ ਵੀ ਹੈ ਨਾ ਵੀ ਉਹਦਾ ਰਿਕਵਰੀ ਪਲਾਨ ਈਜ਼ੀ ਆ ਵੀ ਇਹ ਸੱਚ ਆ ਜਾਂ ਕੀ ਆ ਸੀ ਦੇਖੋ ਜਿਹੜੀ ਆਪਣੀ ਲਾਈਫ ਹੈਗੀ ਆ ਅਸੀਂ ਹਿਊਮਨ ਆਪਾਂ ਗੱਲ ਜੇ ਕਰੀਏ ਐਵਰੀਡੇ ਲਾਈਫ ਇਜ਼ ਅ ਸਟ੍ਰੈਸਫੁਲ ਲਾਈਫ ਰਾਈਟ ਆਪਾਂ ਕੰਮਾਂ ਕਾਰਾਂ ਤੇ ਬੱਚੇ ਇਹ ਉਹ ਐਵਰੀਥਿੰਗ ਰਾਈਟ ਸੋ ਕਿਤੇ ਨਾ ਕਿਤੇ ਯੈਸ ਇਹ ਇੱਕ ਕਨਸੈਪਸ਼ਨ ਹੈਗਾ ਜਾਂ ਮੈਂ ਇਹਨੂੰ ਕਹੂੰਗੀ ਮਿਥ ਹੈਗਾ ਵੀ ਹਾਂ ਓਕੇ ਯੂ نو ਕਾਮੇਡੀ ਫਿਲਮਸ ਹੀ ਹੋਣੀਆਂ ਚਾਹੀਦੀਆਂ ਬਿਕਾਜ਼ ਯੂ نو ਆਪਾਂ ਸਿਨੇਮਾਸ 'ਚ ਜਾ ਕੇ ਹੱਸ ਕੇ ਆਈਏ ਸਟ੍ਰੈਸਫੁਲ ਲਾਈਵਸ ਨੇ ਐਂਡ ਵਿਚ ਇਜ਼ ਟਰੂ ਆਈ ਅਗਰੀ ਬਟ ਕੀ ਆਪਾਂ ਜਸਟ
थिएटर सिर्फ इसी करके जाना है कि हाँ बस कॉमेडी होवे सिर्फ कॉमेडी होवे राइट एंड शायद इसी करके बड़ियां फिल्म्स हैं ਜਿਹੜੀਆਂ ਪਿੱਟਦੀਆਂ ਵੀ ਆ ਫਲॉप ਵੀ ਜਾਂਦੀਆਂ ਨੇ ਐਂਡ ਉਹਨਾਂ 'ਚ ਕਾਮੇਡੀ ਹੁੰਦੀ ਹੈ ਇਟਸ ਨਾਟ ਕਿ ਉਹਨਾਂ 'ਚ ਕਾਮੇਡੀ ਨਹੀਂ ਹੁੰਦੀ ਫॉर ਮੀ ਸਿਨੇਮਾ ਇਜ਼ ਅ ਮਚ ਬਿਗਰ ਪਲੇਸ ਮੈਨੂੰ ਹੈਗਾ ਕਿ ਸਿਨੇਮਾ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੋਂ ਤੁਸੀਂ ਇੱਕ ਰਾਈਟ ਮੈਸੇਜ ਦੁਨੀਆ ਤੱਕ ਲਿਜਾ ਸਕਦੇ ਹੋ ਇੱਕ ਰਾਈਟ ਪਰਸਪੈਕਟਿਵ ਦੁਨੀਆ ਲਈ ਲਿਜਾ ਸਕਦੇ ਹੋ ਸੋ ਸਿਨੇਮਾ ਹਰ ਤਰ੍ਹਾਂ ਦਾ ਹੋਣਾ ਚਾਹੀਦਾ ਰਾਈਟ from comedy to story to storytelling to truth you know that's what ਮੇਰੀ ਜੋ belief system ਹੈਗਾ ਉਹ ਹੈਗਾ ਸੋ ਜਿੱਦਾਂ ਹੁਣ ਮੇਰੀ ਆ ਫਿਲਮ ਹੈਗੀ ਹੈ ਜੱਟੀ 15 ਮੁਰੱਬਿਆਂ ਵਾਲੀ ਜੋ ਅਸੀਂ ਬਣਾਈ ਹੈਗੀ ਹੈ ਪ੍ਰੋਡਕਸ਼ਨ ਪਨਾਚ ਪ੍ਰੋਡਕਸ਼ਨ ਹੇਟ it has comedy but ਜਿੰਨੀ ਕੁ ਲੋੜ ਹੈਗੀ ਆ you know and ਜਿੰਨੀ ਕੁ ਸਟੋਰੀ ਨਾਲ ਮੇਲ ਖਾਂਦੀ ਹੈ ਜਾਂ ਜਿੰਨੀ ਕੁ ਤੁਹਾਨੂੰ ਹੈਗਾ ਕਿ ਨਹੀਂ ਰੀਅਲ ਲਾਈਫ 'ਚ ਵੀ ਜਦੋਂ ਆਪਾਂ ਨਾਰਮਲ ਲਾਈਫ ਵੀ ਜਿਉਂਦੇ ਆ ਆਪਾਂ ਹਾਸਾ ਮਜ਼ਾਕ ਕਰਦੇ ਆ ਆਪਣੇ ਫੈਮਿਲੀ ਮੈਂਬਰਸ ਨਾਲ ਇਹ ਇਟਸ ਨਾਟ ਕਿ ਆਪਾਂ ਸੀਰੀਅਸ ਲਾਈਫ ਹੀ ਜਿਉਂਦੇ ਆ ਆਲ ਦਾ ਟਾਈਮ ਰਾਈਟ ਸੋ ਮੈਨੂੰ ਹੁੰਦਾ ਹੈਗਾ ਕਿ ਇੱਕ ਰੀਅਲਿਸਟਿਕ ਪਰਸਪੈਕਟਿਵ ਹੋਣਾ ਵੀ ਔਨ ਦ ਰੀਲ ਬਹੁਤ ਜ਼ਰੂਰੀ ਹੈਗਾ ਆ ਐਂਡ ਇੱਕ ਮੂਵੀ 'ਚ ਮੈਸੇਜ ਹੋਣਾ ਜਾਂ ਸਮਾਜ ਲਈ ਕੋਈ ਮੈਸੇਜ ਹੋਣਾ ਜਾਂ ਸਮਾਜ 'ਚ ਇੱਕ ਬਦਲਾਵ ਦੇਖਣਾ ਜਾਂ ਬਦਲਾਵ ਲਿਆਉਣਾ ਉਹ ਵੀ ਹੋਣਾ ਚਾਹੀਦਾ ਸਿਨੇਮਾ ਇਜ਼ ਅ ਬਹੁਤ ਵੱਡਾ ਪਲੇਟਫਾਰਮ ਹੈ ਇੱਕ ਗੁੱਡ ਮੈਸੇਜ ਵੀ ਜਾਂਦਾ ਹੈ ਲੋਕ ਹਰ ਪੱਖ ਤੋਂ ਫਿਲਮ ਨੂੰ ਦੇਖਦੇ ਨੇ yeah ਸੋ ਮੈਮ ਇੱਕ ਗੱਲ ਆ ਕਿ ਜਿੱਦਾਂ ਹੁਣ ਐਜ਼ ਐਨ ਫੀਮੇਲ ਐਕਟਰੈਸ ਹੋਣ ਦੇ ਨਾਲ ਤੁਸੀਂ ਦੋਨੇ ਚੀਜ਼ਾਂ ਨੂੰ ਦੇਖਿਆ ਆ ਹੈ ਨਾ ਵੀ ਇੱਕ ਤਾਂ ਤੁਸੀਂ ਪਹਿਲਾਂ ਕਿ ਸਿੱਧੀ ਫਿਲਮ ਕਰੀ ਆ ਤੇ ਹੁਣ ਐਜ਼ ਆ ਜਦੋਂ ਪ੍ਰੋਡਿਊਸਰ ਕੀਤਾ ਆ ਸੋ ਬਹੁਤ ਸਾਰਾ ਮੈਂ ਕਾਫੀ ਬੰਦਿਆਂ ਨਾਲ ਹੈ ਨਾ ਵੀ ਇਦਾਂ ਇਸ ਟੌਪਿਕ ਤੇ ਪਹਿਲਾਂ ਵੀ ਗੱਲ ਹੋਈ ਆ ਕਿ ਜੋ ਫੀਮੇਲਸ ਮਾਡਲ ਨੇ ਤੇ ਐਕਟਰਸ ਨੇ ਵੈਸੇ ਆਪਣੀ ਪੰਜਾਬੀ ਇੰਡਸਟਰੀ 'ਚ ਇਸ ਚੀਜ਼ ਦਾ ਪਾਰਟ ਬਹੁਤ ਘੱਟ ਆ ਬਟ ਕਿ ਇੱਕ ਕਹਿੰਦੇ ਕੰਪਰੋਮਾਈਜ਼ ਨਾਂ ਦਾ ਇੱਕ ਵਰਡ ਯੂਜ਼ ਹੁੰਦਾ ਰਾਈਟ ਉਹ ਇਹ ਚੀਜ਼ ਜਿਹੜਾ ਇਹ ਸ਼ਬਦ ਹੈ ਕਿਹਦੇ ਵੱਲੋਂ ਕਿਹਾ ਜਾਂਦਾ ਇੱਕ ਪ੍ਰੋਡਿਊਸਰ ਵੱਲੋਂ ਕਿਹਾ ਜਾਂਦਾ ਜਾਂ ਇੱਕ ਮੇਨ ਲੀਡ ਐਕਟਰ ਵੱਲੋਂ ਜਾਂ ਡਾਇਰੈਕਟਰ ਵੱਲੋਂ ਜਾਂ ਕਾਸਟਿੰਗ ਡਾਇਰੈਕਟਰ ਵੱਲੋਂ ਇਹ ਆਫਰ ਕਿਹਦੇ ਵੱਲੋਂ ਕੀਤਾ ਜਾਂਦਾ ਜੀ ਜਾਂ ਹੁੰਦਾ ਹੈ ਜਾਂ ਕਿੰਨਾ ਹੁੰਦਾ ਆ well you know it is true because ਜੇ word ਬਣਿਆ there's something called casting couch as well there's a reason right ਕਿ ਉਹ word ਬਣਿਆ ਹੋਇਆ ਹੈ so compromise casting couch I think ਵੀ ਇਹ words ਐਸੀ ਕਰਕੇ ਬਣੇ ਹੋਏ ਨੇ because it exists right it does exist and ਹਾਂ ਇਹ ਕਿਹਦੇ ਵੱਲੋਂ ਪ੍ਰੋਡਿਊਸਰ ਵੱਲੋਂ ਆ ਜਾਂ you know ਐਕਟਰ ਵੱਲੋਂ ਆ ਆਪਣੇ ਵਜੋਂ ਹੀ ਆ ਜਾਂ ਕਾਸਟਿੰਗ ਡਾਇਰੈਕਟਰ ਵੱਲੋਂ ਆ it varies ਹਰ ਸਿਚੁਏਸ਼ਨ it could vary right it could be a choice of anybody but exploitation I think ਹੈਗੀ ਆ you know it is very tough it is very very tough to exist in the industry and ਆਪਣਾ ਇੱਕ ਰਾਹ ਬਣਾਉਣਾ ਆਪਣਾ ਇੱਕ ਆਪਣੇ ਬਲਬੂਤੇ ਤੇ ਬਣਾਉਣਾ and ਉਸ exploitation ਨੂੰ ignore ਕਰਕੇ ਬਣਾਉਣਾ at times it's very hard for women and I firmly believe that ਇਹ ਸੱਚੀ ਗੱਲ ਆ ਜੀ ਐਕਚੁਅਲੀ ਫੇਸ ਬਹੁਤ ਕੁਝ ਕਰਨਾ ਪੈਂਦਾ ਬਟ ਇਟਸ ਯੋਰ ਚੋਇਸ ਰਾਈਟ ਇਟਸ ਨਾਟ ਕਿ ਹਾਂ ਤੁਹਾਨੂੰ ਕਰਨਾ ਪੈਂਦਾ ਹੈ ਧੱਕੇ ਨਾਲ ਤਾਂ ਕੋਈ ਨਹੀਂ ਕਰਾ ਸਕਦਾ ਰਾਈਟ ਬਟ ਉਸ ਚੀਜ਼ ਬਟ ਇਫ ਯੂ ਸੇ ਕਿ ਐਕਸਪਲੋਇਟੇਸ਼ਨ ਹੈ ਜਾਂ ਨਹੀਂ ਈਵਨ ਅਸ ਅ ਪ੍ਰੋਡਿਊਸਰ ਐਕਸਪਲੋਇਟੇਸ਼ਨ ਹੈਗੀ ਹੈ ਨਾਟ ਜਸਟ ਅਸ ਅ ਨਿਊ ਕਮਿੰਗ ਐਕਟਰ ਈਵਨ ਅਸ ਅ ਨਿਊ ਪ੍ਰੋਡਿਊਸਰ ਯੂ ਨੋ ਲਾਈਕ ਤੁਸੀਂ ਨਵੇਂ ਪ੍ਰੋਡਿਊਸਰ ਹੋ ਤੁਹਾਡੇ ਕੰਨੀ ਕੋਈ ਇੱਦਾਂ ਨਹੀਂ ਦੇਖਦਾ ਹੈਗਾ ਕਿ ਇਹ ਨਵਾਂ ਪ੍ਰੋਡਿਊਸਰ ਹੈ ਟਿਕੇ ਆ ਰਹੇ ਯੂ ਨੋ ਆਏ ਆ ਤਾਂ ਇੰਡਸਟਰੀ 'ਚ ਕੰਮ ਵਧੂਗਾ ਜਾਂ ਇਹ ਹੁੰਦਾ ਕਿ ਹਾਂ ਇਹ ਪ੍ਰੋਡਿਊਸਰ ਦਾ ਮਾਂਜਾ ਕਿੱਦਾਂ ਲਾਈਏ ਕਿ ਦੁਬਾਰਾ ਆ ਹੀ ਨਾ ਸਕੇ ਯੂ ਨੋ ਸੋ ਈਵਨ that exploitation that kind of exploitation is there too but ਤੁਸੀਂ ਉਸ exploitation ਨੂੰ ਓਵਰਕਮ ਕਿੱਦਾਂ ਕਰਨਾ ਆ ਯੂ ਨੋ ਉਹ ਤੋਂ ਕਿੱਦਾਂ ਬਚ ਕੇ ਚੱਲਣਾ that's I think ਇਹ ਤੁਹਾਡੇ ਤੇ ਡਿਪੈਂਡ ਕਰਦਾ ਰਾਈਟ yeah ਸੋ ਮੈਮ ਤੁਸੀਂ ਸਟਾਰਟਿੰਗ 'ਚ ਜਿੱਦਾਂ ਤੁਸੀਂ ਗੱਲ ਕੀਤੀ ਸੀਗੀ ਕਿ ਤੁਸੀਂ ਗੱਗੂ ਗਿੱਲ ਬਾਈ ਉਨੀ ਨਾਲ ਵੀ ਕੰਮ ਕੀਤਾ ਹੈ ਹਾਂਜੀ ਤਾਂ ਉਹਨਾਂ ਨੇ ਦੋ ਮੰਨ ਲਓ ਕਿ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਦਹਾਕੇ ਦੀਆਂ ਫਿਲਮਾਂ ਦੇਖੀਆਂ ਅਸੀਂ ਜਦੋਂ ਜਮੀ ਛੋਟੇ ਹੁੰਦੇ ਸੀਗੇ VCR ਤੇ ਉਹਨਾਂ ਦੀ ਫਿਲਮ ਦੇਖਣੀ ਜੁਨਾ ਮਾੜੇ ਤਾਂ ਉਹਨਾਂ ਨਾਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਲਾਈਕ ਉਹ ਕਿੱਦਾਂ ਦੇ ਬਹੁਤ ਸੀਨੀਅਰ ਆਰਟਿਸਟ ਨੇ ਓਬਵੀਅਸਲੀ ਬਹੁਤ ਦਿੱਗਜ ਐਕਟਰ ਨੇ ਗ੍ਰੇਟ ਪਰਸਨੈਲਿਟੀ ਐਂਡ ਵੈਰੀ ਵੈਰੀ ਡਾਊਨ ਟੂ ਅਰਥ ਬਹੁਤ ਇੱਕ ਚੰਗੇ ਤੇ ਨੇਕ ਐਂਡ ਹੰਬਲ ਇਨਸਾਨ ਨੇ ਤੇ ਉਹਨਾਂ ਨਾਲ ਕੰਮ ਕਰਨਾ ਵਾਸ ਅ ਓਪਰਚੁਨਿਟੀ ਆਫ ਅ ਲਾਈਫ ਜਿੱਦਾਂ ਤੁਸੀਂ ਕਿਹਾ ਵੀ ਛੋਟੇ ਹੁੰਦੇ ਮੈਂ ਵੀ ਛੋਟੇ ਹੁੰਦੇ ਉਹਨਾਂ ਨੂੰ VCR ਮੈਂ ਅਫਰੀਕਾ 'ਚ ਪਲੀ ਸੋ ਉਹਨਾਂ ਦੀਆਂ ਮੂਵੀਜ਼ ਮੈਂ ਉੱਥੇ ਦੇਖਦੀ ਹੁੰਦੀ ਸੀ ਸੋ ਜਦੋਂ ਉਹਨਾਂ ਨਾਲ ਕੰਮ ਕਰਨ ਦਾ ਮੇਰੀ ਉਮਰ ਬਹੁਤ ਛੋਟੀ ਸੀ ਜਦੋਂ ਮੈਂ ਉਹਨਾਂ ਨਾਲ ਪਹਿਲੀ ਵਾਰ ਕੰਮ ਕੀਤਾ ਤੇ ਉਹਨਾਂ ਨਾਲ ਜਦੋਂ ਕੰਮ ਕਰਨ ਦਾ ਮੌਕਾ ਮਿਲਿਆ ਸੀਗਾ ਇਟ ਵਾਸ ਲਾਈਕ ਡ੍ਰੀਮ ਕਮ ਟਰੂ
ਯੂ نو ਐਂਡ ਉਸ ਤੋਂ ਬਾਅਦ 20 ਸਾਲ ਬਾਅਦ ਜਦੋਂ ਹੁਣ ਮੈਂ ਦੁੱਲਾ ਵੈਲੀ ਦੁਬਾਰਾ ਕੀਤੀ ਯੂ نو ਸੀ ਦ ਵੇ ਯੂਨੀਵਰਸ ਹੈਜ਼ ਥਿੰਗਸ ਮੈਂ ਉਹਨਾਂ ਦੀ ਰਿਸਪੈਕਟ ਵੀ ਬਹੁਤ ਕਰਦੀ ਹਾਂ ਮੈਨੂੰ ਯੂ نو ਬਹੁਤ ਰਿਸਪੈਕਟ ਕਰਦੀ ਹਾਂ ਉਹਨਾਂ ਦੀ ਮੈਂ ਤੇ ਉਹਨਾਂ ਨਾਲ ਹੀ ਕੰਮ ਕਰਨ ਦਾ ਮੌਕਾ ਮਿਲਿਆ ਮੈਨੂੰ ਜਦੋਂ ਮੈਂ 20 years later ਮੈਂ ਇੰਡਸਟਰੀ 'ਚ ਵਾਪਸ ਆਈ ਹਾਂ ਤਾਂ ਅਗੇਨ ਮੈਂ ਗੁੱਗੂ ਗਿੱਲ ਜੀ ਦੇ ਆਪੋਜ਼ਿਟ ਆਈ ਸੋ it's beyond words yeah ਜਿੱਦਾਂ ਹੁਣ ਫਿਰ ਤੁਸੀਂ ਆਪਾਂ ਬੇਸਿਕਲੀ ਇਹੀ ਗੱਲ ਕਰ ਰਹੇ ਸੀਗੇ ਕਿ ਜਦੋਂ ਨਵਾਂ ਪ੍ਰੋਡਕਸ਼ਨ ਹਾਊਸ ਹੁੰਦਾ ਤਾਂ ਬਹੁਤ ਸਾਰੀਆਂ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ ਜਦੋਂ ਆਲਰੇਡੀ ਤੁਸੀਂ ਫਿਲਮਸ ਕਰ ਰਹੇ ਸੀਗੇ ਕਿਉਂਕਿ ਤੁਸੀਂ ਪਹਿਲਾਂ ਵੀ ਕੀਤੀਆਂ ਤੇ ਹੁਣ ਵੀ ਤੁਸੀਂ ਕੀਤੀਆਂ ਲਾਈਕ ਦੁੱਲਾ ਵੈਲੀ ਕੀਤੀ ਹੈ ਨਾ ਜੀ ਤਾਂ ਫਿਰ ਤੁਸੀਂ ਇਹ ਡਿਸੀਜਨ ਕਿਉਂ ਲਿਆ ਕਿ ਆਪਣੇ ਪ੍ਰੋਡਕਸ਼ਨ ਹਾਊਸ ਦੇ ਥੱਲੇ ਹੀ ਕਰਨੀ ਹੈ ਫਿਲਮ ਗੁੱਡ ਕੁਐਸਚਨ ਪਹਿਲੀ ਗੱਲ ਤਾਂ ਐਸ ਆਈ ਸੈਡ ਕਿ ਮੈਨੂੰ ਇਸ ਕੰਮ ਦਾ ਪੈਸ਼ਨ ਬਹੁਤ ਆ ਆਮ ਵੈਰੀ ਪੈਸ਼ਨੇਟ ਅਬਾਊਟ ਇਟ ਸੋ ਮੇਰਾ ਇੱਕ ਸੀਗਾ ਸੁਪਨਾ ਕਿ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਜ਼ਰੂਰ ਬਣਾਉਣਾ ਹੈਗਾ ਆਮ ਗੋਇੰ ਟੂ ਹੈਵ ਮਾਈ ਪ੍ਰੋਡਕਸ਼ਨ ਹਾਊਸ ਦੂਜੀ ਗੱਲ ਵਾਰਿਸ ਜਦੋਂ ਤੁਹਾਨੂੰ ਕੰਮ ਆਫਰ ਕੀਤਾ ਜਾਂਦਾ ਨਾ ਜਾਂ ਤੁਸੀਂ ਬਾਹਰ ਜਾ ਕੇ ਕਿਤੇ ਕੰਮ ਮੰਗਦੇ ਹੋ ਜਾਂ ਤੁਸੀਂ ਕੰਮ ਲੱਭਦੇ ਹੋ ਤੁਹਾਨੂੰ ਉਹਨਾਂ ਦੇ ਮੁਤਾਬਿਕ ਰੋਲ ਆਫਰ ਕੀਤੇ ਜਾਂਦੇ ਨੇ ਯੂ نو ਜਿਹੜੇ ਰੋਲ 'ਚ ਉਹ ਤੁਹਾਨੂੰ ਦੇਖਦੇ ਨੇ ਜਾਂ ਜਿਹੜੀ ਸਟੋਰੀ ਤੁਹਾਡੇ ਕੋਲ ਆਉਂਦੀ ਹੈ ਤੁਸੀਂ ਯੂ نو ਜੇ ਤੁਹਾਨੂੰ ਉਹ ਸਟੋਰੀ ਪਸੰਦ ਆਉਂਦੀ ਹੈ ਠੀਕ ਹੈ ਤੁਸੀਂ ਹਾਮੀ ਭਰਦੇ ਹੋ ਜੇ ਨਹੀਂ ਵੀ ਪਸੰਦ ਆਉਂਦੀ ਕਈ ਵਾਰ ਤੁਸੀਂ ਪੈਸੇ ਪਿੱਛੇ ਕਰਦੇ ਹੋ ਬਟ ਇਟ ਇਜ਼ ਨਾਟ ਕਿ ਤੁਹਾਡੀ ਫॉर मी there was no such need ਮੇਰਾ ਕਰੀਅਰ ਚੰਗਾ ਹੈਗਾ I'm leading a good life everything ਮੇਰੇ ਲਈ ਇਹ ਕੰਮ totally because ਮੈਨੂੰ ਸ਼ੌਂਕ ਸੀ ਮੈਨੂੰ ਸੀ ਕਿ ਮੈਂ ਜੇ ਕੰਮ ਕਰਨਾ ਤਾਂ ਮੈਂ ਆਪਣਾ ਪ੍ਰੋਡਕਸ਼ਨ ਹਾਊਸ ਕ੍ਰੀਏਟ ਕਰਨਾ ਹੈ ਮੈਂ ਚੰਗਾ ਕੰਮ ਕਰਨਾ ਹੈ ਮੈਂ ਉਹ ਕੰਮ ਕਰਨਾ ਸੋ ਜਿਹੜੀ ਇਹ ਜੱਟੀ 15 ਮੁਰੱਬਿਆਂ ਵਾਲੀ ਸਟੋਰੀ ਹੈਗੀ ਹੈ ਇਹ ਮੇਰੇ ਜਿਹੜਾ ਕਨਸੈਪਟ ਸੀ ਬਹੁਤ ਸਾਲਾਂ ਤੋਂ ਮੇਰੇ ਦਿਮਾਗ ਵਿੱਚ ਸੀਗਾ ਬਿਕਾਜ਼ ਮੈਨੂੰ ਇਹ ਲੱਗਦਾ ਸੀ ਕਿ ਫੀਮੇਲ ਓਰੀਐਂਟਡ ਸਟੋਰੀਜ਼ ਪੰਜਾਬ 'ਚ ਬਹੁਤ ਘੱਟ ਨੇ ਜੀ it's as you said mostly comedy ਹੁੰਦਾ ਸੀ little bit of romance hero based movies ਹੈ ਨਾ and ਪਹਿਲੀ ਗੱਲ ਦੂਜੀ ਗੱਲ ਜਿਹੜਾ ਔਰਤ ਨੂੰ women ਨੂੰ ਲੈ ਕੇ age ਦਾ conception ਹੈ I can see it's changing now but ਜੇ ਤੁਸੀਂ ਹਾਲੀਵੁੱਡ 'ਚ ਦੇਖੋ ਸ਼ੁਰੂ ਤੋਂ ਹੀ ਇਦਾਂ ਸੀ 40 plus heroines ਦਿਖਦੇ ਆ right young heroines ਜਾਂ age is not a barrier ਇਧਰਲੀ ਸਾਈਡ ਆਫ the countries ਜੇ ਤੁਸੀਂ ਦੇਖੋ age ਤੁਹਾਨੂੰ ਕਿਸੇ ਚੀਜ਼ ਤੋਂ ਕੰਮ ਤੋਂ ਨਹੀਂ ਰੋਕਦਾ ਹੈਗਾ ਬਟ ਆਪਣੀ ਇੰਡੀਆ 'ਚ ਐਂਡ ਪੰਜਾਬੀ ਇੰਡਸਟਰੀ 'ਚ ਬਹੁਤ ਸੀ ਮੈਂ ਪਰਸਨਲੀ ਐਕਸਪੀਰੀਅੰਸ ਕੀਤਾ ਈਵਨ ਅਸੀਂ ਪ੍ਰੋਡਿਊਸਰ ਐਕਸਪੀਰੀਅੰਸ ਕੀਤਾ ਜਦ ਕਿ ਮੈਂ ਆਪ ਪੈਸਾ ਲਾਉਣਾ ਸੀ ਮੂਵੀ ਤੇ ਮੈਂ ਆਪ ਕੰਮ ਕਰਨਾ ਸੀਗਾ ਬਟ ਮੈਨੂੰ ਜਦੋਂ ਮੈਂ ਰੀਚ ਆਊਟ ਕੀਤਾ ਟੂ ਸਰਟਨ ਡਾਇਰੈਕਟਰ ਸਰਟਨ ਐਕਟਰਸ ਉਹ ਕਹਿੰਦੇ ਸੀ ਤੁਸੀਂ ਮੇਨ ਲੀਡ ਨਾ ਹੋ ਆਪਾਂ ਕੋਈ ਨਾਮੀ ਚਿਹਰਾ ਯੰਗ ਕੁੜੀ ਲੈਂਦੇ ਆ ਯੂ نو ਸੋ ਦੈਟ ਉਹ ਕਰਾਊਡ ਆਡੀਅੰਸ I believe ਕਿ ਆਡੀਅנס ਨੂੰ ਯੰਗ ਚਿਹਰਾ ਕਿਉਂ ਪੁੱਲ ਕਰੂਗਾ ਆਡੀਅנס ਨੂੰ ਕੰਮ ਪੁੱਲ ਕਰਨਾ ਚਾਹੀਦਾ ਯੂ نو ਸੋ ਜਿਹੜੇ ਨਾਮੀ ਚਿਹਰੇ ਵੀ ਬਣੇ ਨੇ ਉਹ ਕਿਤੋਂ ਤਾਂ ਉਹਨਾਂ ਨੇ ਵੀ ਸਟਾਰਟ ਕੀਤਾ ਹੈ ਨਾ ਤਾਂ ਹੀ ਉਹ ਨਾਮੀ ਚਿਹਰੇ ਬਣੇ ਨੇ ਨੋਬਡੀ ਇਜ਼ ਬੋਰਨ ਐਸ ਅ ਨਾਮੀ ਚਿਹਰਾ ਰਾਈਟ ਸੋ ਜਿਹੜੀ ਉਹ ਕਨਸੈਪਸ਼ਨ ਹੈ ਨਾ ਉਹ ਥੋੜੀ ਜਿਹੀ ਮੈਨੂੰ ਡਾਈਜੈਸਟ ਕਰਨੀ ਬੜੀ ਔਖੀ ਲੱਗਦੀ ਆ ਐਸ ਅ ਹਿਊਮਨ ਐਂਡ ਮੈਂ ਦੈਨ ਆਈ ਡਿਸਾਈਡਡ ਕਿ ਨਹੀਂ ਕਿ ਮੈਂ ਆਪਣੇ ਪ੍ਰੋਡਕਸ਼ਨ ਹੇਟ ਉਹ ਸਟੋਰੀ ਲੈ ਕੇ ਆਉਂਗੀ ਜੋ ਮੈਂ ਜਿਹਦੇ ਤੇ ਮੈਂ ਸ਼ੁਰੂ ਤੋਂ ਕੰਮ ਕਰਨਾ ਚਾਹੁੰਦੀ ਸੀ ਸੋ ਜਿਹੜੇ ਇਸ ਮੂਵੀ ਦੇ ਰਾਈਟਰ ਨੇ ਮੈਂ ਉਹਨਾਂ ਨਾਲ ਉਹ ਵੀ ਫੀਮੇਲ ਨੇ ਐਂਡ ਮੈਂ ਉਹਨਾਂ ਨਾਲ ਕਿਹਾ ਮੈਂ ਕਿ ਮੇਰੀ ਆਹ ਕਨਸੈਪਟ ਹੈ ਮੈਂ ਇਦਾਂ ਦਾ ਕੁਝ ਕਰਨਾ ਚਾਹੁੰਦੀ ਆ ਰਾਈਟ ਸੋ ਫਿਰ ਉਹਨਾਂ ਨੇ ਸਟੋਰੀ ਤੇ ਕੰਮ ਕੀਤਾ ਮੈਂ ਉਹਨਾਂ ਨਾਲ ਬੈਠ ਕੇ ਬੜੀ ਵਾਰ ਕੰਮ ਕੀਤਾ ਐਂਡ ਇਟ ਕੇਮ ਆਊਟ ਟੂ ਬੀ ਅ ਵੈਰੀ ਬੜੀ ਵਧੀਆ ਸਟੋਰੀ ਸਾਡੀ ਬਣੀ ਜੱਟੀ 15 ਮੁਰੱਬਿਆਂ ਵਾਲੀ ਐਂਡ ਤੁਸੀਂ ਨਾਮ ਤੋਂ ਵੀ ਦੱਸ ਸਕਦੇ ਹੋ ਇਟਸ ਅ ਫੀਮੇਲ ਓਰੀਐਂਟਡ ਸਟੋਰੀ ਐਂਡ ਇੱਕ ਠੀਕ ਹੈ ਹੁਣ ਕਾਫੀ ਫਿਲਮ ਜਦੋਂ ਦੀ ਸਾਡੀ ਫਿਲਮ ਸ਼ੁਰੂ ਹੋਈ ਉਸ ਤੋਂ ਬਾਅਦ ਆਈ ਨੋ ਕਿ 2-3 ਫਿਲਮ ਫੀਮੇਲ ਓਰੀਐਂਟਡ ਆ ਚੁੱਕੀਆਂ ਵਿਚ ਆਮ ਵੈਰੀ ਹੈਪੀ ਟੂ ਹੀਅਰ ਐਂਡ ਮੈਨੂੰ ਚੰਗੀਆਂ ਵੀ ਲੱਗੀਆਂ ਬਹੁਤ ਦੇਖਣ ਨੂੰ ਸੋ ਮੇਰੀ ਸਭ ਨਾਲੋਂ ਵੱਡਾ ਰੀਜ਼ਨ ਆ ਸੀ ਕਿ ਮੈਂ ਆਪਣੀ ਪਸੰਦ ਦਾ ਕੰਮ ਕਰਨਾ ਚਾਹੁੰਦੀ ਸੀ ਮੈਂ ਆਪਣੀ ਕ੍ਰੀਏਟੀਵਿਟੀ ਬਾਹਰ ਲੈ ਕੇ ਆਉਣਾ ਚਾਹੁੰਦੀ ਸੀ ਮੈਂ ਆਪਣੀ ਐਕਟਿੰਗ ਕਰਨਾ ਚਾਹੁੰਦੀ ਸੀ ਯੂ نو ਐਂਡ ਆਈ ਫੈਲਟ ਕਿ ਮੈਨੂੰ ਕਿਸੇ ਹੋਰ ਪ੍ਰੋਡਕਸ਼ਨ ਹਾਊਸ ਹੇਠ ਇਹ ਮੌਕਾ ਨਹੀਂ ਮਿਲੂਗਾ ਤਾਂ ਮੈਮ ਫਿਰ ਜਿਵੇਂ ਹੁਣ ਤੁਹਾਡਾ ਆਪਦਾ ਪ੍ਰੋਡਕਸ਼ਨ ਹਾਊਸ ਆ ਫਿਰ ਜਿਹੜੇ ਨਵੇਂ ਨਿਊ ਕਮਰ ਨੇ ਜੀ ਹੈ ਨਾ ਜਦੋਂ ਤੁਸੀਂ ਸਪੋਜ਼ ਕਰ ਲਓ ਹੁਣ ਇਹ ਜੱਟੀ 15 ਮੁਰੱਬੇ ਵਾਲੀ ਤਾਂ ਬਣ ਗਈ ਆ ਫਿਲਮ ਨੈਕਸਟ ਜਦੋਂ ਵੀ ਤੁਸੀਂ ਫਿਲਮ ਬਣਾਉਨੇ ਹੋ ਤਾਂ ਫਿਰ ਤੁਸੀਂ ਕਾਸਟਿੰਗ ਕਿੱਦਾਂ ਕਰਦੇ ਹੋ ਨਵੇਂ ਬੰਦਿਆਂ ਦਾ ਮੰਨ ਲਓ ਕੋਈ ਟੈਲੈਂਟਡ ਬਹੁਤ ਨੇ ਦੇਖੋ ਥੀਏਟਰ ਆਰਟਿਸਟ ਨੇ ਜਾਂ ਕੁਝ ਵੀ ਨੇ ਫਿਰ ਉਹ
ਕਾਸਟਿੰਗ ਡਾਇਰੈਕਟਰ ਵੱਲੋਂ ਸਾਰਾ ਕੁਝ ਕਾਸਟ ਹੋ ਜਾਂਦਾ ਜਾਂ ਤੁਸੀਂ ਵੀ ਕੁਝ ਪ੍ਰੈਫਰ ਕਰਦੇ ਹੋ ਜਾਂ well ਤੁਹਾਨੂੰ to be honest casting director matter ਕਰਦਾ obviously but even for this film ਜੇ ਤੁਸੀਂ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਮੈਂ ਬੜੇ ਚੰਗੇ ਨਾਮਾਂ ਨੂੰ ਮਿਲੀ ਜਦੋਂ ਫਿਲਮ ਇਨੀਸ਼ੀਅਲੀ ਸ਼ੁਰੂ ਹੋਈ ਮੈਨੂੰ ਸੀਗਾ ਕਿ ਯੂ نو ਇੱਕ ਐਕਟਰ ਠੀਕ ਹੈ ਆਪਾਂ ਬਟ ਮੈਨੂੰ ਮੂਹਰਿਓਂ ਇਹੀ ਸੁਣਨ ਨੂੰ ਮਿਲਦਾ ਸੀ ਸਟੋਰੀ ਚੇਂਜ ਕਰ ਦਿਓ ਪੰਜਾਬੀ ਸਿਨੇਮਾ 'ਚ ਤਾਂ ਫੀਮੇਲ ਓਰੀਐਂਟਡ ਸਟੋਰੀ ਚੱਲਣੀ ਨਹੀਂ ਹੈਗੀ ਤੁਸੀਂ ਸਟੋਰੀ ਚੇਂਜ ਕਰੋ ਸਾਡੇ ਤੇ ਸਟੋਰੀ ਕਰ ਦਿਓ ਅਸੀਂ ਆਵਾਂਗੇ ਔਨ ਬੋਰਡ ਹੈ ਨਾ ਵੀ ਹੀਰੋ ਓਰੀਐਂਟਡ ਸਟੋਰੀ ਕਰ ਦਿਓ ਸੋ ਮੈਨੂੰ ਉਸ ਗੱਲ ਤੇ ਬੜੀ ਤਕਲੀਫ ਹੁੰਦੀ ਸੀਗੀ ਐਂਡ ਦੂਜੀ ਗੱਲ ਸੀਗਾ ਕਿ ਮੈਂ ਇਸ ਫਿਲਮ ਲਈ ਵੀ ਇਨਸਟਰਕਸ਼ਨ ਸੀਗੀਆਂ ਕਾਸਟਿੰਗ ਡਾਇਰੈਕਟਰ ਨੂੰ ਕਿ ਵੀ ਨਾਮੀ ਨਹੀਂ ਚੰਗੇ ਐਕਟਰਸ ਨਾਲ ਕੰਮ ਕਰਨਾ ਯੂ نو ਐਂਡ ਹੁਣ ਇਸ ਮੂਵੀ 'ਚ ਸਾਡੇ ਨਾਲ ਲਖਵਿੰਦਰ ਨੇ ਉਹਨਾਂ ਨੇ 25 ਕਿੱਲੇ ਮੂਵੀ ਕੀਤੀ ਹੈ ਪਹਿਲਾਂ ਐਂਡ ਜੇ ਤੁਸੀਂ ਉਹਨਾਂ ਦੀ ਐਕਟਿੰਗ ਦੇਖੋ ਬੜੀ ਵਧੀਆ ਬਹੁਤ ਨਾਈਸ ਐਕਟਿੰਗ ਉਹ ਵੀ ਮੂਵੀ ਵੀ ਆਈ ਥਿੰਕ ਗੁੱਗੂ ਜੀ ਸੀ ਉਸ ਮੂਵੀ 'ਚ ਵੀ 25 ਕਿੱਲੇ ਐਂਡ ਉਹ ਮੂਵੀ ਕਾਫੀ ਵਧੀਆ ਗਈ ਇਟ ਵਾਸ ਵੈਰੀ ਗੁੱਡ ਮੂਵੀ ਸੋ ਲਖਵਿੰਦਰ ਜੀ ਨੂੰ ਲਿੱਤਾ ਆਰਿਆ ਬੱਬਰ ਜੀ ਨੂੰ ਲਿੱਤਾ ਹੈਗਾ ਇਸ ਮੂਵੀ 'ਚ ਬਹੁਤ ਚੰਗੇ ਐਕਟਰ ਨੇ ਯੂ نو ਐਂਡ ਉਹਨਾਂ ਨੇ ਹੋਰ ਪੰਜਾਬੀ ਫਿਲਮਸ ਕੀਤੀਆਂ ਵੀ ਹੋਈਆਂ ਬਟ ਇਹ ਨਹੀਂ ਹੈਗਾ ਜੇ ਤੁਸੀਂ ਦੇਖੋ ਵੀ ਵੈਂਟ ਕ੍ਰੇਜ਼ੀ ਹੋਵੇ ਵੀ ਨਹੀਂ ਬਹੁਤ ਵੱਡੇ ਸੁਪਰਸਟਾਰਸ ਨਾਲ ਹੀ ਕੰਮ ਕਰਨਾ ਹੈ ਜਾਂ ਇਹ ਠੀਕ ਹੈ ਬਜਟ ਵਾਸ ਆਲਸੋ ਇਹ ਸੀਗਾ ਵੀ ਹਾਂ ਬਜਟ ਕਿੰਨਾ ਕੁ ਰੱਖਣਾ ਬਟ ਐਟ ਦ ਸੇਮ ਟਾਈਮ ਜਦੋਂ ਤੁਸੀਂ ਮੂਵੀ ਬਣਾਉਣ ਨਿਕਲਦੇ ਹੋ ਓਬਵੀਅਸਲੀ ਇਹ ਤਾਂ ਹੈ ਨਹੀਂ ਕਿ ਮੂਵੀ ਫ੍ਰੀ 'ਚ ਬਣਦੀ ਆ ਇਟ ਇਜ਼ ਐਨੀਵੇਜ਼ ਤੁਸੀਂ ਛੋਟੀ ਤੋਂ ਛੋਟੀ ਫਿਲਮ ਵੀ ਬਣਾਉਂਦੇ ਹੋ ਤਾਂ ਉਹਦਾ ਬਜਟ ਹੈਗਾ ਰਾਈਟ ਇਟਸ ਅ ਬਜਟ ਜਿਹੜਾ ਕਿ ਬਿਗ ਹੈਗਾ ਹੈ ਤੁਹਾਨੂੰ ਸੋ ਉਹ ਸਾਰਾ ਖੁਸ਼ੀ ਦੇਖ ਕੇ ਚੱਲੇ ਬਟ ਮੈਨੂੰ ਸਿਰਫ ਇਹ ਹੈਗਾ ਖੁਸ਼ੀ ਹੈਗੀ ਆ ਫॉर ਦਿਸ ਮੂਵੀ ਕਿ ਇਹ ਮੂਵੀ ਉਹ ਮੂਵੀ ਹੈ ਜੋ ਮੈਂ ਬਣਾਉਣਾ ਚਾਹੁੰਦੀ ਸੀ ਐਂਡ ਜੋ ਸ਼ਾਇਦ ਮੈਨੂੰ ਕਿਸੇ ਹੋਰ ਨਾਲ ਕਦੇ ਵੀ ਮੌਕਾ ਨਾ ਮਿਲਣਾ ਬਣਾਉਣ ਦਾ ਤੇ ਫਿਰ ਐਜ਼ ਅ ਪ੍ਰੋਡਿਊਸਰ ਜਦੋਂ ਹੁਣ ਤੁਸੀਂ ਵਿੱਚ ਹੋ ਤੇ ਕਹਿ ਲਓ ਕਿ ਐਕਟਰੈਸ ਵੀ ਵਿੱਚ ਹੋ ਫਿਰ ਉਹ ਕਿੰਨਾ ਕੁ ਪ੍ਰੈਸ਼ਰ ਬਣਿਆ ਰਹਿੰਦਾ ਦੂਜੀ ਫਿਲਮ ਨਾਲ ਬਹੁਤ ਪ੍ਰੈਸ਼ਰ ਫਿਰ ਉਹ ਸਕਰੀਨ ਤੇ ਦੇਖੋ ਨਹੀਂ ਸੋ ਮੈਂ ਬਹੁਤ ਐਗਜ਼ਾਮਪਲ ਦਿੰਦੀ ਆ ਯੂ نو ਸਿੰਪਲ ਜੀ ਜਿੱਦਾਂ ਹੁਣ ਮੈਂ ਦੁੱਲਾ ਵੈਲੀ ਮੂਵੀ ਕਰਨ ਗਈ ਹਾਂਜੀ ਸੈੱਟ ਤੇ ਜਾਈਦਾ ਸੀ ਸ਼ਾਟ ਦੇਈਦਾ ਸੀ ਆ ਕੇ ਚੁੱਪ ਕਰਕੇ ਰੂਮ 'ਚ ਬੈਠ ਜਾਈਦਾ ਸੀ ਨੈਕਸਟ ਸ਼ਾਟ ਲਈ ਵੇਟ ਕਰੀਦਾ ਸੀ ਬਟ ਜਦੋਂ ਤੁਸੀਂ ਪ੍ਰੋਡਿਊਸਰ ਹੋ ਯੂ نو ਹੁਣ ਜਿੱਦਾਂ ਚੱਟੀ 15 ਮੁਰੱਬਿਆਂ ਵਾਲੀ ਦੇ ਪ੍ਰੋਡਿਊਸਰ ਗੁਰਦੀਪ ਪਨਾਚ ਨੇ ਰਾਈਟ ਸੋ ਮੈਨੂੰ ਪਤਾ ਹੈ ਕਿ ਮੇਰੇ ਹਸਬੈਂਡ ਦੀ ਮਨੀ ਲੱਗ ਰਹੀ ਹੈ ਰਾਈਟ ਉਹਦੇ 'ਚ ਸੋ ਐਂਡ ਇਟ ਇਜ਼ ਹਾਰਡ ਅਰਨਡ ਮਨੀ ਕੈਨੇਡਾ 'ਚ ਆਪਾਂ ਬਹੁਤ ਮਿਹਨਤ ਕਰਦੇ ਹਾਂ ਪੈਸਾ ਬਣਾਉਣ ਨੂੰ ਸੋ ਬਹੁਤ ਕਨਸਟੈਂਟ ਪ੍ਰੈਸ਼ਰ ਰਹਿੰਦਾ ਸੀ ਦਿਮਾਗ ਤੇ ਯੂ نو ਬਿਕਾਜ਼ ਜੇ ਇੱਕ ਸੈਕਿੰਡ ਵੀ ਸਕੈਜੂਲ ਡਿਲੇ ਚੱਲ ਰਿਹਾ ਉਹ ਮਨੀ ਆ ਰਾਈਟ ਤੁਹਾਡੀ ਮਨੀ ਜਾ ਰਹੀ ਆ ਉਹ ਰਾਈਟ ਬਿਕਾਜ਼ 100 ਬੰਦਾ ਸੈੱਟ ਤੇ ਆ ਯੂ نو ਸਾਰੇ ਮਨੀ ਤੇ ਕੰਮ ਕਰ ਰਹੇ ਨੇ ਰਾਈਟ ਐਂਡ ਐਵਰੀਥਿੰਗ ਜਦੋਂ ਤੁਸੀਂ ਮੂਵੀ ਬਿਜ਼ਨਸ 'ਚੋਂ ਮੂਵੀ ਬਣਾਉਣ ਨਿਕਲ ਗਏ ਐਵਰੀਥਿੰਗ ਇਜ਼ ਮਨੀ every single thing is money right actors ਦੀ ਫੀਸ ਤੋਂ ਲੈ ਕੇ actors ਦੇ ਫੂਡ ਤੋਂ ਲੈ ਕੇ actors ਦੀ you know ਜਦੋਂ ਉਹਨਾਂ ਨੇ ਸ਼ੂਟ ਤੇ ਆਉਣਾ vanities this that and okay food time ਤੇ ਇਹ ਟਾਈਮ ਤੇ ਫੂਡ ਐਂਡ ਸਾਰਿਆਂ ਨੂੰ ਪਤਾ ਸੀਗਾ ਜਦੋਂ ਸ਼ੂਟ ਸ਼ੁਰੂ ਹੋਇਆ in the beginning ਕੋਵਿਡ ਤੋਂ ਪਹਿਲਾਂ ਮੇਰੇ ਹਸਬੈਂਡ ਪ੍ਰੋਡਿਊਸਰ ਸੀਗੇ he couldn't come on the sets ਸੋ ਸਭ ਬਾਕੀਆਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਪ੍ਰੋਡਿਊਸਰ ਬੇਸਿਕਲੀ ਟੈਕਨੀਕਲੀ ਤਾਂ ਮੈਂ ਵੀ ਪ੍ਰੋਡਿਊਸਰ ਹੀ ਹੋਈ ਨਾ ਫਿਰ ਤਾਂ ਉਹ ਨਿੱਕੀ ਨਿੱਕੀ ਕੰਪਲੇਨ ਮੇਰੇ ਕੋਲ ਆਉਣੀ ਹੈ ਨਾ ਹਰ ਕਿਸੇ ਨੇ ਮੇਰੇ ਕੋਲ ਭੱਜੇ ਆਉਣਾ ਹੈ ਨਾ ਤੇ ਨਾਲ ਮੈਂ ਆਪ ਐਕਟਿੰਗ ਕਰ ਰਹੀ ਸੀਗੀ ਮੇਨ ਲੀਡ ਤੇ ਹੈਗੀਆਂ ਰਾਈਟ ਸੋ ਓਬਵੀਅਸਲੀ ਮੈਂ ਬਹੁਤ ਪ੍ਰੈਸ਼ਰ ਮਹਿਸੂਸ ਕੀਤਾ ਇਟ ਵਾਸ ਲੋਟ ਆਫ ਪ੍ਰੈਸ਼ਰ ਐਂਡ ਕੈਮਰੇ ਦੇ ਸਾਹਮਣੇ ਜਾਂਦੇ ਹੀ ਤੁਸੀਂ ਉਹ ਪ੍ਰੈਸ਼ਰ ਨੂੰ ਭੁੱਲਣਾ ਆ ਔਰ ਆਪਣੇ ਕੈਰੈਕਟਰ 'ਚ ਆਉਣਾ ਸੋ ਐਟ ਟਾਈਮਸ ਕਈ ਵਾਰ ਹੁੰਦਾ ਸੀਗਾ ਕਿ ਔਖਾ ਲੱਗਦਾ ਸੀ ਬਹੁਤ ਯੂ نو ਲਾਈਕ ਰੋਣ ਹੱਕ ਹੀ ਹੋ ਜਾਂਦਾ ਬੰਦਾ ਉਹ ਮੈਂ ਕਹਿ ਸਕਦੀ ਹਾਂ ਐਂਡ ਐਟ ਟਾਈਮਸ ਤੁਹਾਡੇ ਚਿਹਰੇ ਤੇ ਵੀ ਦਿਖਦਾ ਮੇਰੇ ਚਿਹਰੇ ਤੇ ਵੀ ਦਿਖਦਾ ਸੀ ਕਿ ਮੈਂ ਸਟ੍ਰੈਸਡ ਆਊਟ ਹਾਂ ਨਹੀਂ ਫਿਰ ਲਾਈਕ ਜਿੱਦਾਂ ਫਿਰ ਤੁਹਾਡੇ ਹਸਬੰਡ ਵੱਲੋਂ ਫਿਰ ਚੈੱਕ ਵੱਡਾ ਦਿੱਤਾ ਗਿਆ ਹਾਂਜੀ ਮੈਨੂੰ ਚੈੱਕ ਇਹ ਮਿਲਿਆ ਮੈਨੂੰ ਰੋਲਸ ਰॉयਸ ਦੀ ਗੱਡੀ ਮਿਲ ਗਈ ਇਹ ਤਾਂ ਤੁਸੀਂ ਕਹਿ ਲਓ ਕਿ 2 ਫਿਲਮਾਂ ਹੀ ਦਿੱਤੀਆਂ ਸੋ ਮੈਨੂੰ ਚੈੱਕ ਬਹੁਤ ਵੱਡਾ ਮਿਲਿਆ ਕੰਮ ਕਰਨ ਦਾ ਦੈਟਸ ਫॉर ਸ਼ੋਰ ਉਹਦੇ ਕਹਿੰਦੇ ਫਿਰ ਤੁਹਾਡਾ ਪ੍ਰੋਡਕਸ਼ਨ ਹਾਊਸ ਜੋ ਆਪਣਾ ਸੀਗਾ ਫਿਰ ਤਾਂ ਕਾਮਯਾਬ ਹੋ ਗਿਆ ਕਾਮਯਾਬ ਮੈਂ ਆਪਣੀ ਫੀਸ ਲੈ ਲਈ ਮੈਨੂੰ ਬਾਕੀਆਂ ਦਾ ਪਤਾ ਨਹੀਂ ਬਾਅਦ ਚ ਹੁਣ ਫਿਲਮ ਦੀ ਟੈਨਸ਼ਨ ਹੈ ਬਹੁਤ ਟੈਨਸ਼ਨ ਤਾਂ ਬਹੁਤ ਹੈ ਬਿਕਾਜ਼ ਰੋਲਸ ਰॉयਸ ਮਿਲੀ ਹੈ ਹੁਣ ਉਹ ਬਹੁਤ ਜ਼ਿਆਦਾ ਰਿਕਵਰੀ ਕਰਨਾ ਹੀ ਪਈ ਆ ਹੁਣ ਹੈ ਨਾ ਸੋ ਟੈਨਸ਼ਨ ਤਾਂ ਬਹੁਤ ਜ਼ਿਆਦਾ ਹੈ ਵਾਰਿਸ ਤੇ ਮੈਂ ਹੁਣ ਜੇ ਆਪਾਂ ਥੋੜੀ ਜੀ ਇਸ ਫਿਲਮ ਦੀ ਗੱਲ ਕਰੀਏ ਤੁਸੀਂ ਨਿੱਕਾ ਜਿਹਾ ਜੀ ਪਹਿਲਾਂ ਹਾਲੇ ਦੱਸ ਸਕਦੇ ਹੋ ਕੁਝ ਉਹਦੇ 뮤직 ਬਾਰੇ ਜਾਂ ਕੁਝ ਹਾਂਜੀ ਸੋ ਵਾਰਿਸ ਆਪਣੀ ਚੱਟੀ 15 ਮੁਰੱਬਿਆਂ ਵਾਲੀ ਦੀ ਸਟੋਰੀ ਵੀ ਬਹੁਤ ਵਧੀਆ ਹੈ ਬਾਕੀ ਤਾਂ ਆਡੀਅנס
ਤੈਅ ਕਰਦੀ ਹੈ ਤੁਹਾਡੇ ਲਈ, ਰਾਈਟ? ਬਟ ਮੈਂ ਪਰਸਨਲੀ ਮਿਊਜ਼ਿਕ ਨੂੰ ਲੈ ਕੇ ਬਹੁਤ ਪਿੱਕੀ ਹਾਂ, ਐਂਡ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿਉਂਕਿ ਇਹ ਮੇਰੀ ਮੂਵੀ ਆ, ਬਟ ਮੈਂ ਜੈਨੂਇਨਲੀ ਕਹਿ ਰਹੀ ਹਾਂ ਕਿ ਇਸ ਮੂਵੀ ਦਾ ਮਿਊਜ਼ਿਕ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਐਂਡ ਬਹੁਤ ਚੰਗੇ ਸਿੰਗਰਸ ਨੇ ਆਪਣੇ ਪੰਜਾਬ ਦੇ ਜਿਹੜੇ ਸਿੰਗਰਸ ਨੇ ਉਹਨਾਂ ਨੇ ਇਸ ਮੂਵੀ 'ਚ ਗਾਣੇ ਗਾਏ ਨੇ, ਜਿੱਦਾਂ ਅਫਸਾਨਾ ਖਾਨ ਜੀ ਹੋਏ, ਸ਼ਿਵਜੋਤ ਜੀ, ਗੁਰਲੀਜ਼ ਅਖਤਰ ਜੀ। ਸੋ ਚੰਗੇ ਨਾਮ ਜਿਹੜੇ ਹੈਗੇ ਨੇ ਆਪਣੇ, ਜਿਨ੍ਹਾਂ ਦੇ ਗਾਣੇ ਆਪਾਂ ਸੁਣਨਾ ਪਸੰਦ ਕਰਦੇ ਹਾਂ ਉਹਨਾਂ ਨੇ, ਤੇ ਗੁਰਮੀਤ ਸਿੰਘ ਜੀ ਨੇ ਮਿਊਜ਼ਿਕ ਦਿੱਤਾ, ਬੈਕਗਰਾਊਂਡ ਮਿਊਜ਼ਿਕ ਵੀ ਮੂਵੀ ਦਾ ਉਹਨਾਂ ਦਾ। ਸੋ ਓਵਰਆਲ ਜੋ ਮੂਵੀ ਬਣੀ ਹੈਗੀ ਹੈ ਨਾ, ਬਹੁਤ ਵਧੀਆ ਬਣੀ ਆ। ਸੋ ਜੋ ਮੇਰਾ ਅਸੇ ਐਕਟਰ, ਅਸੇ ਪ੍ਰੋਡਿਊਸਰ ਕਹਿ ਲਓ, ਬਟ ਅਸੇ ਐਕਟਰ ਮੋਰ ਐਂਡ ਅਸ ਅ ਹਿਊਮਨ ਜਿਹੜਾ ਸਿਨੇਮਾ ਨੂੰ ਪਸੰਦ ਕਰਦਾ ਹੈਗਾ, ਕਿ ਮੂਵੀ ਜਿਹੜੀ ਹੈਗੀ ਆ, ਆਈ ਲਵ ਦੈਟ ਮੂਵੀ। ਮੈਨੂੰ ਜੱਟੀ 15 ਮਰਬਿਆਂ ਨਾਲ ਬਹੁਤ ਪਿਆਰ ਹੈਗਾ ਆ, ਯੂ ਨੋ, ਇਟਸ ਮਾਈ ਡ੍ਰੀਮ ਸਟੋਰੀ, ਇਟਸ ਮਾਈ ਡ੍ਰੀਮ ਪ੍ਰੋਜੈਕਟ, ਐਂਡ ਮੈਨੂੰ ਬਹੁਤ ਉਮੀਦਾਂ ਨੇ ਇਸ ਮੂਵੀ ਨਾਲ। ਮੈਮ ਅਸੀਂ ਤਾਂ ਖੁਦ ਚਾਹਾਂਗੇ ਕਿ ਇੱਕ ਤਾਂ ਜੇ ਤੁਸੀਂ ਜਿੰਨਾ ਹੁਣ ਤੁਸੀਂ ਕਨਸੈਪਟ ਦਾ ਦੱਸਿਆ, ਆਪਾਂ ਬੈਕ ਆਫ ਕੈਮਰਾ ਵੀ ਗੱਲ ਕਰ ਰਹੇ ਸੀਗੇ, ਹਨਾ ਜੀ, ਤਾਂ ਓਬਵੀਅਸਲੀ ਮਿਹਨਤ ਬਹੁਤ ਹੁੰਦੀ ਹੈ, ਇਸ ਵਾਰ ਤਾਂ ਤੁਸੀਂ ਡਬਲ ਕੀਤੀ ਆ। ਇੱਕ ਨਵਾਂ ਪ੍ਰੋਡਿਊਸਰ ਹੋ ਕੇ ਇੱਕ ਨਵੇਂ ਕਨਸੈਪਟ ਤੇ ਪੈਸਾ ਲਾਉਣਾ, ਉਹ ਹੋਰ ਵੀ ਜ਼ਿਆਦਾ ਕਹਿ ਲਓ ਕਿ ਦਲੇਰੀ ਚਾਹੀਦੀ ਹੈ ਉਸ ਚੀਜ਼ ਲਈ। ਤਾਂ ਓਬਵੀਅਸਲੀ ਜੀ ਮੈਂ ਤਾਂ ਚਾਹੂੰਗਾ ਕਿ ਆਡੀਅנס ਪਿਆਰ ਕਰੂਗੀ ਇਸ ਚੀਜ਼ ਨੂੰ। ਤਾਂ ਇਹ ਫਿਰ ਮੈਮ 2023 ਚ ਆਊਗੀ ਜਾਂ 4 ਚ ਮੂਵੀ? ਸੀ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ 23 ਚ ਰਿਲੀਜ਼ ਕਰ ਦਈਏ। ਮੂਵੀ ਇਜ਼ ਬਿਲਕੁਲ ਲਾਸਟ ਪੜਾਵ ਤੇ ਆ, ਹੁਣ ਸੈਂਸਰ ਤੱਕ ਪਹੁੰਚ ਚੁੱਕੀ ਹੈ, ਰਾਈਟ? ਸੋ ਅਸੀਂ ਹੁਣ ਬਸ ਸੈਂਸਰ ਤੋਂ ਵੇਟ ਕਰ ਰਹੇ ਹਾਂ ਮੂਵੀ ਦੀ, ਸੁਣਦੀ ਉਹ 3 ਵੀਕ ਚਾਰਜ, ਉਸ ਤੋਂ ਬਾਅਦ ਰਿਲੀਜ਼ ਡੇਟ ਸੈੱਟ ਹੋ ਜਾਣੀ ਹੈ। ਤਾਂ ਮੈਮ ਇੱਕ ਮੇਰਾ ਛੋਟਾ ਜਿਹਾ ਕੁਐਸਚਨ ਹੋਰ ਰਹਿ ਜਾਣਾ ਹੈ ਫਿਰ, ਹਨਾ, ਮੈਂ ਪੁੱਛੇ ਲੈਣਾ ਕਿ ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਲਵ ਸਟੋਰੀ ਨਾ ਬਣਨੇ ਦਾ ਰੀਜ਼ਨ ਕੀ ਹੈ ਜੀ? ਬਹੁਤ ਰੇਅਰ ਨੇ ਜੇ ਕੋਈ ਬਣਦੇ ਵੀ ਆ, ਕਿਉਂਕਿ ਮੈਂ ਬਿਲਕੁਲ ਇੱਕ ਫਰੈਂਕ ਜੀ ਗੱਲ ਪੁੱਛਣੀ ਚਾਹੁੰਦਾ ਆ ਕਿ ਜਿਵੇਂ ਹੁਣ ਐਜ਼ ਆ ਤੁਹਾਨੂੰ ਪ੍ਰੋਡਿਊਸਰ ਹੀ ਪੁੱਛਣਾ ਚਾਹੁੰਦਾ ਇਸ ਗੱਲ ਨੂੰ, ਜਾਂ ਫੀਮੇਲ ਐਕਟਰਸ ਵੀ ਗੱਲ ਕਹਿ ਦਿਓ, ਕਿ ਪੰਜਾਬੀ ਜਿਵੇਂ ਹੁਣ ਆਪਣਾ ਕਬੀਰ ਸਿੰਘ ਆਈ, ਆਸ਼ਕੀ 2 ਆਈ ਜੀ, ਹਨਾ, ਉਹਨਾਂ ਦੇ ਵਿੱਚ ਲਾ ਲਓ ਕੋਈ ਕਿਸਿੰਗ ਸੀਨ ਜਾਂ ਕੁਝ ਥੋੜਾ ਜਿਹਾ ਬੋਲਡ ਸੀਨ ਹੋ ਜਾਂਦੇ ਨੇ। ਹੁਣ ਪੰਜਾਬੀ ਆਡੀਅנס ਦੇਖਦੀ ਤਾਂ ਹੈਗੀ ਆ, ਐਬਸੋਲੂਟਲੀ, OTT ਪਲੇਟਫਾਰਮ ਤੇ ਅਸੀਂ ਹਰ ਚੀਜ਼ਾਂ ਦੇਖਦੇ ਆ, ਤਾਂ ਜਦੋਂ ਸਾਡੀ ਫਿਲਮ ਬਣਦੀ ਆ ਪੰਜਾਬੀ 'ਚ, ਅਸੀਂ ਉਸ ਚੀਜ਼ ਨੂੰ ਨਿੰਦਦੇ ਕਿਉਂ ਆ? I think a perception ਹੈਗਾ ਵਾਰਿਸ, I don't know ਕਿ ਹਰ ਕੋਈ ਨਿੰਦਦਾ ਹੈਗਾ, ਬਿਕਾਜ਼ ਹੁਣ ਜਿਹੜਾ ਸਿਨੇਮਾ ਹੈਗਾ ਬਹੁਤ ਰੀਅਲਿਸਟਿਕ ਹੋ ਚੁੱਕਿਆ, ਉਹ ਪਹਿਲਾਂ ਵਾਲਾ ਸਿਨੇਮਾ ਨਹੀਂ ਰਿਹਾ, ਉਹ ਪਹਿਲੀ ਵਾਲੀ ਦੁਨੀਆ ਨਹੀਂ ਰਹੀ। ਸੋ ਯੂ ਨੋ, ਮੇਰੇ ਫਾਦਰ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿੱਦਾਂ ਤੁਹਾਨੂੰ ਦੁਨੀਆ ਦੇ ਨਾਲ ਤੁਰਨਾ ਪੈਂਦਾ, ਉਹ ਹਮੇਸ਼ਾ ਇਹ ਕਹਿੰਦੇ ਹੁੰਦੇ ਸੀ, ਜੇ ਤੁਸੀਂ ਨਹੀਂ ਤੁਰਦੇ ਤਾਂ ਤੁਸੀਂ ਪਿੱਛੇ ਰਹਿ ਜਾਂਦੇ ਹੋ। ਸੋ ਦੁਨੀਆ ਉਹ ਨਹੀਂ ਰਹੀ ਪਹਿਲਾਂ ਵਾਲੀ, ਨਾ ਸਿਨੇਮਾ ਪਹਿਲਾਂ ਵਾਲਾ। ਸੋ ਆਪਾਂ ਨੂੰ ਬਦਲਣ ਦੀ ਲੋੜ ਹੈਗੀ ਆ, ਆਪਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈਗੀ ਆ, ਆਪਣੇ ਬੱਚਿਆਂ ਦੀ ਸੋਚ ਆਪਣਿਆਂ ਨਾਲੋਂ ਡਿਫਰੈਂਟ ਆ। ਵੀ ਹੈਵ ਅ ਜਨਰੇਸ਼ਨ ਗੈਪ, ਯੂ ਨੋ, ਇਨ ਐਵਰੀ ਜਨਰੇਸ਼ਨ। ਸੋ ਮੈਨੂੰ ਪਤਾ ਮੇਰੇ ਬੱਚੇ ਮੇਰੇ ਨਾਲੋਂ ਬਹੁਤ ਡਿਫਰੈਂਟ ਥਿੰਕ ਕਰਦੇ ਨੇ। ਸੋ ਆਪਾਂ ਹਾਂ, ਹਰ ਕਿਸੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਬਟ ਵੈਨ ਇਟ ਕਮਸ ਟੂ ਸਿਨੇਮਾ ਬਹੁਤ ਬਦਲ ਚੁੱਕਿਆ, ਐਂਡ ਐਕਸੈਪਟੈਂਸ ਹੋਣੀ ਜ਼ਰੂਰੀ ਹੈਗੀ ਆ। ਐਂਡ ਆਈ ਪਰਸਨਲੀ ਫੀਲ ਕਿ ਪੰਜਾਬੀ ਸਿਨੇਮਾ 'ਚ ਹੋਰ ਲਵ ਸਟੋਰੀਜ਼ ਆਉਣੀਆਂ ਚਾਹੀਦੀਆਂ ਬਹੁਤ। ਹੁਣ ਤੁਸੀਂ ਇਹ ਦੇਖੋ, ਸੋਨੀ ਮਹੀਵਾਲ ਕਿੰਨੀ ਬਿਊਟੀਫੁਲ ਇੱਕ ਲਵ ਸਟੋਰੀ ਹੈਗੀ ਆ, ਐਂਡ ਬਹੁਤ ਸਾਲ ਪਹਿਲਾਂ ਪੂਨਮ ਢਿੱਲੋਂ ਤੇ ਸਨੀ ਦਿਓਲ ਜੀ ਨੇ ਉਹ ਮੂਵੀ ਕੀਤੀ ਸੀ, ਉਹ ਅੱਜ ਵੀ ਦਿਲਾਂ 'ਚ ਹੈਗੀ ਆ, ਲਾਈਕ ਬਸੀ ਹੋਈ ਆ ਉਹ ਮੂਵੀ, ਉਹਦੇ ਗਾਣੇ ਬਹੁਤ। ਸੋ ਮੈਂ ਪਰਸਨਲੀ ਆਈ ਫੀਲ ਕਿ ਪੰਜਾਬੀ ਸਿਨੇਮਾ 'ਚ ਲਵ ਸਟੋਰੀਜ਼ ਆਉਣੀਆਂ ਚਾਹੀਦੀਆਂ। ਤਾਂ ਮੈਮ ਹੁਣ ਫਿਰ ਜਿੰਨੇ ਵੀ ਸਾਰੇ ਜਣੇ ਦੇਖ ਰਹੇ ਹਨ, ਤੁਸੀਂ ਆਪ ਦੇ ਪੱਖ ਤੋਂ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਦੇ ਦਿਓ ਸਾਰਿਆਂ ਨੂੰ, ਕੀ ਕਹਿਣਾ ਚਾਹੋਗੇ? ਮੈਂ ਫਸਟ ਆਫ ਆਲ ਥੈਂਕ ਯੂ ਵਾਰਿਸ, ਮੈਨੂੰ ਸਾਰਿਆਂ ਨਾਲ ਮਿਲਾਉਣ ਲਈ, ਐਂਡ ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿ ਮੇਰੀ ਪ੍ਰੋਡਕਸ਼ਨ ਹਾਊਸ ਦੀ ਪਹਿਲੀ ਫਿਲਮ ਹੈ ਜੱਟੀ 15 ਮਰਬਿਆਂ ਵਾਲੀ, ਬੜੀ ਦਿਲ ਨਾਲ ਬਣਾਈ ਹੈਗੀ ਹੈ, ਤੇ ਬਹੁਤ ਮਿਹਨਤ ਕਰਕੇ ਬਣਾਈ ਹੈਗੀ ਹੈ, ਤੇ ਓਬਵੀਅਸਲੀ ਮਿਹਨਤ ਦੀ ਕਮਾਈ ਵੀ ਉਹਦੇ ਤੇ ਲਾਈ ਹੈਗੀ ਆ, ਟੂ ਐਂਟਰਟੇਨ ਪੰਜਾਬੀ ਸਿਨੇਮਾ। ਐਂਡ ਇੱਕ ਬਹੁਤ ਵਧੀਆ ਮੈਸੇਜ ਨਾਲ ਇਹ ਮੂਵੀ ਆ ਰਹੀ ਹੈ, ਇੱਕ ਫੀਮੇਲ ਓਰੀਐਂਟਡ ਮੂਵੀ ਹੈ ਜਿਹੜੀ ਏਜ ਦੇ ਬੈਰੀਅਰ ਨੂੰ ਬ੍ਰੇਕ ਕਰ ਰਹੀ ਹੈ। ਬਿਕਾਜ਼ ਮੈਨੂੰ, ਐਸ ਆਈ ਮੈਂਸ਼ਨਡ ਅਰਲੀਅਰ, ਕਿ ਮੈਨੂੰ ਕਿਹਾ ਜਾਂਦਾ ਸੀ ਕਿ 40+ ਹੀਰੋਇਨ ਕਿੱਦਾਂ ਆ ਜਾਊਗੇ। ਮੈਂ ਇਹ ਬਿਲੀਵ ਕਰਦੀ ਹਾਂ ਕਿ actor is actor, art is art, artist is artist. It has no age barrier. So please ਖੁੱਲ੍ਹ ਕੇ ਪਿਆਰ ਦਿਓ ਇਸ ਮੂਵੀ ਨੂੰ ਜਦੋਂ ਆਈ, ਐਂਡ ਤੁਹਾਡੇ ਪਿਆਰ ਨਾਲ ਅਸੀਂ ਹੋਰ ਚੰਗਾ ਸਿਨੇਮਾ ਕ੍ਰੀਏਟ ਕਰ ਸਕਦੇ ਹਾਂ।
ਬਿਲਕੁਲ। ਸੋ ਥੈਂਕ ਯੂ ਸੋ ਮਚ ਮੈਮ ਆਉਣੇ ਲਈ। ਅੱਜ ਮੈਂ ਨਿੱਕਾ ਨਿੱਕਾ ਜਾਂਦਾ ਵਾ ਤੁਹਾਨੂੰ ਇੱਕ ਹੋਰ ਪੋਜ਼ਿਟਿਵ ਕਰ ਦਿੰਦਾ, ਜਿਹੜਾ ਤੁਸੀਂ ਏਜ ਵਾਲਾ ਆਪਾਂ ਪਹਿਲਾਂ ਵੀ ਟੌਪਿਕ ਤੇ ਗੱਲ ਕੀਤੀ ਤੇ ਹੁਣ ਵੀ, ਜੀ, ਕਿ ਬਾਲੀਵੁੱਡ ਦੇ ਅੱਜ ਦੇ ਸਭ ਤੋਂ ਸਕਸੈਸ ਆਰਟਿਸਟਾਂ ਜੋ ਨਵਾਜ਼ੁਦੀਨ ਸਿੱਦੀਕੀ ਆਉਂਦੇ ਨੇ। ਸੋ ਉਹਨਾਂ ਨੇ ਏਜ ਕਹਿ ਲਓ ਜਾਂ ਹੋਰ ਸਾਰੇ ਕਿਸੇ ਦੇ ਰਿਕਾਰਡ ਤੋੜ ਲਏ, ਕਿ ਜੇ ਤੁਸੀਂ ਐਕਟਿੰਗ 'ਚ ਪਰਫੈਕਟ ਹੋ, ਡਜ਼ਨਟ ਮੈਟਰ ਕਿ ਤੁਹਾਡੀ ਏਜ ਕੀ ਆ ਜਾਂ ਤੁਸੀਂ ਕਿੱਦਾਂ ਦੀ ਤੁਹਾਡੀ ਲੁੱਕ ਕੀ ਪ੍ਰੈਫਰ ਕਰਦੇ ਆ, ਕੁਛ ਨਹੀਂ ਮੈਟਰ ਕਰਦੀ। ਜਦ ਕਿ ਉਹ ਇੱਕ ਮੇਲ ਐਕਟਰ ਨੂੰ ਤਾਂ ਬਹੁਤ ਜ਼ਿਆਦਾ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਐਬਸੋਲੂਟਲੀ। ਸੋ ਮੈਮ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ 15 ਮੁਰੱਬਿਆਂ ਵਾਲੀ ਫਿਲਮ ਤੁਹਾਡੀ ਬੜੀ ਸਕਸੈਸ ਹੋਵੇ। ਸੋ ਉਸ ਤੋਂ ਬਾਅਦ ਜਿਹੜੀ ਅਗਲੀ ਫਿਲਮ ਆਊਗੀ ਉਦੋਂ ਆਪਾਂ ਫੇਰ ਜਲਦੀ ਮਿਲਾਂਗੇ। ਥੈਂਕ ਯੂ ਵਾਰਿਸ, ਥੈਂਕ ਯੂ।